फादर की डेथ हो गई सडनली, मदर चले गए नेक्स्ट ईयर, वड्डे सिस्टर चले गए उस तो नेक्स्ट ईयर, है ना। लाइफ दे विच कोई सक्सेस नहीं सी, बहुत ज़्यादा डाउन चला गया सारा कुछ, जिन्नी मेहनत करनी सब खराब हो जाना, है ना। फिर असी पता करना शुरू किया, तुहानूं पता सी आपां हिंदू फैमिली तों सी, फिर होली मैन कोल जाना, उहनां नूं पुछना, हाथ दिखाने, अलग अलग तरह के उपाय करने, पर कुछ फर्क नहीं सी पैंदा। खुदावंदे मुबारक अजीम जलाली नाम विच सलाम जय मसीह की और वेलकम टू द प्रोग्राम अगेन। जी आया नूं, मेरी उम्मीद है कि तुसी खुशहाल विच हन। अज मेरे गेस्ट है मैक, मैक इज अ मैन ऑफ मेनी मेनी टैलेंट, यह बहुत अच्छे सिंगर भी है, पेंटर भी है और शायर भी है। मैक जी नूं देख के तुसी बड़े खुश होवोगे क्योंकि यह हसदे ही रहिंदे हैं। अज आपां इन्हां नाल गल्लां बातां करनियां, ते इन्हां नूं पुछना हैगा कि इन्हां दे पिछे की सीख है, तो क्यों ना पाइना ना मुलाकात। जय मसीह की और वेलकम टू द प्रोग्राम मैक जी। जय मसीह की पाजी, यू आर राइट, ठीक है, यस बिल्कुल। और तुसी बड़े अच्छे लगते हैं। थैंक यू सो मच, थैंक यू। अच्छा भाई, सुनया भी तू शायर है, मेनू जड़ी शायरी हैगी है वो मैं बॉबी फिल्म दे च देखी सी, मैं शायर तो नहीं, पता नहीं की जी जी, तो तुसी भी जहां तक शायरी सुनाओ तो जहां मैनू थोड़ा कोई कोरस सुना सकते हैं, कोई गाना। यू आर पुटिंग मी ऑन द स्पॉट। अच्छा, थोड़ा जा गा देता। हां जी हां जी, गा। खुदा से मांगो मिलेगा, उसका वादा है वो देगा। खुदा से मांगो मिलेगा, उसका वादा है वो देगा। उसके वादे पे एतबार करो, खुदा से प्यार करो, प्यार करो, प्यार करो। बहुत ही अच्छा, ब्यूटीफुल, थैंक यू सो मच। जिहड़ी तुसी लिरिक्स गा के हटे हैगे कि उहदा वादा वाकई विच सच्चा है, बिल्कुल सच्चा है जी, और पूरा करदा हैगा डेफिनेटली। कदी सोचिया सी कि तुसी इदां गाओगे? कदी नहीं सोचिया सी जी, क्योंकि दुनियावी तौर ते देखिया जावे तां बड़े ड्रीम्स हुंदे इंसान दे जी, कि बॉलीवुड जाना जां ਗਾਣਾ ਗਜ਼ਲਸ ਗਾਉਣੀਆਂ ਜਾਂ ਬੈਠ ਕੇ ਜੀ, ਬਹੁਤ ਤਰ੍ਹਾਂ ਦੀ ਵੀ ਜਿੱਦਾਂ ਕਹਿੰਦੇ ਦੁਨਿਆਵੀ ਤੌਰ 'ਤੇ ਖੁਆਇਸ਼ਾਂ ਹੁੰਦੀਆਂ ਦਿਲ ਦੇ ਵਿੱਚ। ਐਗਜੈਕਟਲੀ, ਉਹ ਕਾਲਜ ਦੇ ਦਿਨ ਅਲੱਗ ਸੀਗੇ। ਹਾਂਜੀ ਹਾਂਜੀ, ਹੁਣ ਜਦੋਂ ਦਾ ਬੈਪਟਿਜ਼ਮ ਹੋਇਆ ਇਹ ਨਿਆ ਜਨਮ ਹੋਇਆ। ਹਾਂ, ਇਹਦੇ ਬਾਰੇ ਮੈਂ ਅੱਜ ਤੁਹਾਡੀ ਸੁਣਨਾ ਚਾਹੁੰਦਾ ਕਿ ਲਾਈਫ ਸਟੋਰੀ ਜੀ, ਕੀ ਹੋਇਆ ਤੁਹਾਡੇ ਜ਼ਿੰਦਗੀ ਦੇ ਵਿੱਚ, ਸਫ਼ਰ ਕਿੱਦਾਂ ਇਹ ਸ਼ੁਰੂ ਹੋਇਆ, ਔਰ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਮੈਨੂੰ ਲੈ ਕੇ ਜਾਓ ਬੀਤੇ ਦਿਨਾਂ ਦੇ ਵਿੱਚ ਔਰ ਉੱਥੋਂ ਸ਼ੁਰੂ ਕਰੀਏ। ਜੀ, ਮੈਂ ਪੰਜਾਬ ਕਪੂਰਥਲਾ ਦਾ ਰਹਿਣ ਵਾਲਾ, ਅਤੇ ਮੇਰਾ ਬਰਥ ਹੋਇਆ ਅਤੇ ਅਸੀਂ ਹਿੰਦੂ ਫੈਮਿਲੀ ਤੋਂ ਹਾਂ, ਅਤੇ ਸ਼ੁਰੂ ਤੋਂ ਹੀ ਪਾਠ ਪੂਜਾ ਸਾਰਾ ਕੁਛ ਅਸੀਂ ਕਰਦੇ ਸੀ, ਹੈ ਨਾ। ਅਤੇ ਬਚਪਨ ਬਹੁਤ ਅੱਛਾ ਬੀਤਿਆ, ਪੇਰੈਂਟਸ ਨੇ ਬਹੁਤ ਲੁੱਕ ਆਫਟਰ ਕੀਤਾ, ਬਹੁਤ ਪਲੈਜ਼ੈਂਟ ਚਾਈਲਡਹੁੱਡ ਸੀਗਾ, ਅਤੇ ਕਾਲਜ ਪੜ੍ਹੇ, ਸਾਰਾ ਕੁਛ ਠੀਕ ਹੋਇਆ, ਮੈਰਿਜ ਕਰਾ ਕੇ ਇੱਥੇ ਆ ਗਏ। ਪਰ ਜਦੋਂ ਕਾਲਜ 'ਚ ਪੜ੍ਹ ਰਿਹਾ ਸੀ ਉਦੋਂ ਤੋਂ ਲਾਈਫ 'ਚ ਟਰਬਲ ਆਉਣੀ ਸ਼ੁਰੂ ਹੋਈ, ਹੈ ਨਾ। ਫਾਦਰ ਦੀ ਡੈਥ ਹੋ ਗਈ ਸਡਨਲੀ, ਮਦਰ ਚਲੇ ਗਏ ਨੈਕਸਟ ਈਅਰ, ਵੱਡੇ ਸਿਸਟਰ ਚਲੇ ਗਏ ਉਸ ਤੋਂ ਨੈਕਸਟ ਈਅਰ, ਹੈ ਨਾ। ਅਤੇ ਲੋਕਾਂ ਨੇ ਵੀ ਕਿਹਾ, ਸਿਚੁਏਸ਼ਨ ਬਹੁਤ ਜ਼ਿਆਦਾ, ਜਿਸ ਦਿਨ ਮੇਰਾ ਇਗਜ਼ਾਮ ਹੋਣਾ ਤਾਂ ਉਸ ਤੋਂ ਇੱਕ ਦਿਨ ਪਹਿਲੇ ਇੱਦਾਂ ਦੀ ਨਿਊਜ਼ ਆ ਜਾਣੀ, ਹੈ ਨਾ, ਪੜ੍ਹਾਈ 'ਚ ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਰੁਕਾਵਟਾਂ ਆਈਆਂ। ਅਤੇ ਲੋਕ ਕਹਿੰਦੇ ਸੀਗੇ ਕਿ ਇਹ ਕੋਇੰਸੀਡੈਂਸ ਨਹੀਂ ਹੋ ਸਕਦਾ ਕਿ ਇਸ ਤਰ੍ਹਾਂ ਇੰਨੇ ਯੰਗ ਏਜ ਵਿੱਚ ਤੁਹਾਡੇ ਪੇਰੈਂਟਸ ਜਾ ਰਹੇ ਆ, ਸਿਸਟਰ ਜਾ ਚਲੇ ਗਏ। ਅਤੇ ਕਾਫੀ ਪਰੇਸ਼ਾਨ ਰਹਿੰਦੇ ਸੀ, ਪਰ ਸੋਚਿਆ ਕਿ ਨਹੀਂ, ਇਹ ਕੋਇੰਸੀਡੈਂਸ, ਆਪਾਂ ਸੋਚਦੇ ਹਾਂ ਇਹਦੇ ਪਿੱਛੇ ਕੁਛ ਨਹੀਂ ਹੈ, ਹੈ ਨਾ। ਇੱਥੇ ਸ਼ਾਦੀ ਹੋ ਗਈ, ਇੰਗਲੈਂਡ ਆ ਗਏ। ਸ਼ਾਦੀ ਕਿੱਦਾਂ, ਮੈਨੂੰ ਦੱਸੋ ਕਿੱਦਾਂ ਤੁਸੀਂ ਮੇਲ ਮਿਲਾਪ ਕਿੱਦਾਂ ਹੋਇਆ, ਤੁਸੀਂ ਕਪੂਰਥਲੇ ਮਿਲੇ, ਕਿੱਦਾਂ ਮਿਲੇ ਦੱਸੋ ਜੀ। ਜਿਹੜੇ ਮੇਰੇ ਵਾਈਫ ਦੇ ਫੈਮਿਲੀ ਮੈਂਬਰਸ ਆ ਇੰਡੀਆ 'ਚ, ਉਹ ਸਾਡੇ ਵੀ ਦੂਰ ਦੇ ਜਾਣਨ ਵਾਲੇ ਹਨ ਜੀ, ਉਹਨਾਂ ਨੇ ਇੰਟਰੋਡਿਊਸ ਕਰਵਾਇਆ, ਉਹਨਾਂ ਨੇ ਕਿਹਾ ਕਿ ਤੁਸੀਂ ਆਓ, ਹੈ ਨਾ। ਮੇਰਾ ਨੈਕਸਟ ਡੇ ਇਗਜ਼ਾਮ ਸੀਗਾ, ਮੈਂ ਕਿਹਾ ਕਿ ਥੋੜ੍ਹਾ ਜਿਹਾ ਮੁਸ਼ਕਿਲ ਹੈ ਇਸ ਟਾਈਮ 'ਤੇ, ਉਹ ਕਹਿੰਦੇ ਨਹੀਂ, ਇਹਨਾਂ ਨੇ ਫਿਰ ਵਾਪਸ ਚਲੇ ਜਾਣਾ, ਇੱਕ ਮੀਟਿੰਗ ਕਰ ਲਓ, ਹੈ ਨਾ। ਜਸਟ ਵੰਸ ਮਿਲੇ ਪੂਰੀ ਫੈਮਿਲੀ ਦੇ ਨਾਲ, ਸਭ ਕੁਛ ਠੀਕ ਲੱਗਿਆ, ਅਤੇ ਉਹ ਕਹਿੰਦੇ ਆਪਣੀ ਗ੍ਰੈਜੂਏਸ਼ਨ ਫਿਨਿਸ਼ ਕਰ ਲਓ, ਫਿਰ ਰਿਸ਼ਤਾ ਹੋ ਜਾਏਗਾ, ਹੈ ਨਾ। ਅਤੇ ਆਪਣੇ ਆਪ ਹੀ ਹੁੰਦਾ ਗਿਆ, ਕੁਛ ਪਲੈਨਿੰਗ ਨਹੀਂ ਸੀ। ਹਾਂਜੀ, ਅਤੇ ਹੈਪੀ ਲਾਈਫ, ਹੈ ਨਾ। ਇੱਥੇ ਆ ਕੇ ਮੈਰਿਜ ਤੋਂ ਬਾਅਦ ਬੇਟਾ ਹੋਇਆ, ਗੋਡ ਦੀ ਬਲੈਸਿੰਗ, ਹੈ ਨਾ। ਪਰ ਅਸੀਂ, ਮੈਂ ਆਪਣੇ ਹਿੰਦੂ ਧਰਮ ਨੂੰ ਮੰਨਦਾ ਰਿਹਾ, ਮੇਰੀ ਵਾਈਫ ਕ੍ਰਿਸ਼ਚੀਆਨਿਟੀ ਨੂੰ ਮੰਨਦੀ ਰਹੀ, ਉਹ ਵੀ ਵਰਤ ਰੱਖਦੀ ਸੀ, ਉਹ ਵੀ ਪੂਰਾ ਮੈਨੂੰ ਫੋਲੋ ਨਾਲ ਕਰਦੀ ਸੀ, ਮੈਂ ਵੀ ਚਰਚ ਜਾਂਦਾ ਸੀ, ਪਰ ਦਿਲ 'ਚ ਕੁਛ ਨਹੀਂ ਸੀ।
ਮੰਤਰ ਬੋਲ ਲੈਣੇ, ਪਾਠ ਪੂਜਾ ਕਰ ਲੈਣੀ, ਤਾਂ ਇੱਦਾਂ ਲੱਗਦਾ ਸੀ ਠੀਕ ਹੀ ਹੈ ਸਭ ਕੁਝ। ਪਰ ਬਿਜ਼ਨਸ ਲਾਈਫ ਦੇ ਵਿੱਚ ਕੋਈ ਸਕਸੈਸ ਨਹੀਂ ਸੀ, ਬਹੁਤ ਜ਼ਿਆਦਾ ਡਾਊਨ ਚਲਾ ਗਿਆ ਸਾਰਾ ਕੁਝ, ਜਿੰਨੀ ਮਿਹਨਤ ਕਰਨੀ ਸਭ ਖਰਾਬ ਹੋ ਜਾਣਾ, ਹੈ ਨਾ। ਸੋ ਇਨ ਅਦਰ ਵਰਡਸ, ਲੈਟ ਮੀ ਜਸਟ ਜਿੱਦਾਂ ਕਹਿੰਦੇ ਹੁੰਦੇ ਰੀਕੈਪ ਕਰਾਂ ਕਿ ਤੁਸੀਂ ਹਿੰਦੂ ਫੇਥ ਦੇ ਵਿੱਚ ਸੀਗੇ ਔਰ ਵਾਈਫ ਕ੍ਰਿਸਚੀਅਨਿਟੀ ਦੇ ਵਿੱਚ। ਹਾਂਜੀ। ਔਰ ਤੁਸੀਂ ਮੈਰਿਡ ਵੀ ਹੋ ਗਏ ਹੈਗੇ ਆ ਜੀ, ਔਰ ਤੁਸੀਂ ਚੱਲ ਰਹੇ ਹੈਗੇ ਆਪਣੀ ਜ਼ਿੰਦਗੀ ਦੇ ਵਿੱਚ, ਪਰ ਤੁਸੀਂ ਦੋਨੇ ਅਲੱਗ ਅਲੱਗ ਫੇਥ ਦੇ। ਬਿਲਕੁਲ ਬਿਲਕੁਲ। ਪਰ ਇੱਕ ਦੂਸਰੇ ਨੂੰ ਸਪੋਰਟ ਕਰਦੇ ਸੀ। ਹਾਂਜੀ, ਸਪੋਰਟ ਕਰਦੇ ਸੀ ਜੀ। ਔਰ ਯੂਕੇ ਦੇ ਵਿੱਚ ਆ ਗਏ। ਹਾਂਜੀ, ਬੱਚਾ ਵੀ ਹੋ ਗਿਆ ਹੈਗਾ ਜੀ, ਪਰ ਫੇਰ ਵੀ ਉਹ ਜ਼ਿੰਦਗੀ ਦੇ ਜਿਹੜੇ ਮੋੜ ਸੀਗੇ ਆ ਰਹੇ ਸੀ। ਬਹੁਤ ਪ੍ਰੋਬਲਮਸ ਆ ਰਹੀਆਂ ਸੀ ਕਿ ਬੈਡ ਨੇਮ ਹੋ ਰਿਹਾ ਸੀ, ਬਿਨਾਂ ਗੱਲ ਤੋਂ ਕਿਸੇ ਗੱਲ ਦਾ ਇਲਜ਼ਾਮ ਲੱਗ ਜਾਣਾ, ਇੱਦਾਂ ਦੀਆਂ ਬਹੁਤ ਸਟ੍ਰੈਸਿਸ ਆਏ। ਅਤੇ ਪਰ ਮੇਰੀ ਵਾਈਫ ਨੇ ਮੈਨੂੰ ਸਪੋਰਟ ਕੀਤਾ, ਅਸੀਂ ਸਟਰੋਂਗ ਰਹੇ, ਹਮੇਸ਼ਾ ਨਾਲ ਰਹੇ, ਪਰ ਲਾਈਫ ਜ਼ਿਆਦਾ ਹੀ ਪ੍ਰੋਬਲਮ 'ਚ ਚਲੀ ਗਈ। ਫਿਰ ਅਸੀਂ ਪਤਾ ਕਰਨਾ ਸ਼ੁਰੂ ਕੀਤਾ, ਤੁਹਾਨੂੰ ਪਤਾ ਸੀ ਆਪਾਂ ਹਿੰਦੂ ਫੈਮਿਲੀ, ਤਾਂ ਅਸੀਂ ਫਿਰ ਹੋਲੀ ਮੈਨ ਕੋਲ ਜਾਣਾ, ਉਹਨਾਂ ਨੂੰ ਪੁੱਛਣਾ, ਹੱਥ ਦਿਖਾਉਣੇ, ਅਲੱਗ ਅਲੱਗ ਤਰ੍ਹਾਂ ਦੇ ਉਪਾਏ ਕਰਨੇ, ਪਰ ਕੁਝ ਫਰਕ ਨਹੀਂ ਸੀ ਪੈਂਦਾ। ਸੋ ਇਨ ਅਦਰ ਵਰਡਸ, ਤੁਸੀਂ ਫੋਰਚੂਨ ਟੈਲਰਸ ਦੇ ਕੋਲ ਫੋਰਚੂਨ ਟੈਲਰਸ ਕੋਲ ਗਏ ਸੀਗੇ ਜੀ, ਵੀ ਇਹ ਕਿਉਂ ਹੋ ਰਿਹਾ ਹੈਗਾ ਜੀ ਜੀ, ਔਰ ਇਹ ਵੀ ਇਹਦਾ ਹੱਲ ਕੀ ਹੋ ਸਕਦਾ। ਹਾਂਜੀ। ਸੋ ਰੀਅਲੀ ਸਪੀਕਿੰਗ, ਤੁਸੀਂ ਇੱਕ ਐਸਕੇਪ ਦੇਖ ਰਹੇ ਸੀਗੇ। ਐਗਜੈਕਟਲੀ। ਅਸੀਂ ਕਿਸ ਤਰ੍ਹਾਂ, ਕਿੱਥੇ ਅਸੀਂ ਰੋਂਗ ਜਾ ਰਹੇ ਹਾਂ, ਕਿਉਂ ਇਸ ਤਰ੍ਹਾਂ ਹੋ ਰਿਹਾ, ਹੈ ਨਾ। ਅਤੇ ਫਿਰ ਮੈਨੂੰ ਮੇਰੀ ਵਾਈਫ ਕਹਿੰਦੀ ਸੀ ਕਿ ਬਿਲੀਵ ਕਰੋ, ਹੈ ਨਾ, ਜੀਸਸ ਦੇ ਵਿੱਚ ਬਿਲੀਵ ਕਰੋ, ਪਰ ਉਹਦਾ ਆਪਣਾ ਵੀ ਇੰਨਾ ਫੇਥ ਸਟਰੋਂਗ ਨਹੀਂ ਸੀਗਾ ਉਸ ਟਾਈਮ 'ਤੇ, ਅਤੇ ਮੈਂ ਥੋੜ੍ਹਾ ਥੋੜ੍ਹਾ ਮੰਨਦਾ ਸੀ, ਅਤੇ ਥੋੜ੍ਹਾ ਥੋੜ੍ਹਾ ਹਜੇ ਹਾਫ ਹਾਰਟਿਡ ਸੀਗਾ। ਅਤੇ ਕਾਫੀ ਵੱਡੀਆਂ ਪ੍ਰੋਬਲਮਸ ਆਈਆਂ, ਅਤੇ ਇੱਕ ਹੱਥ 'ਚ ਮੇਰੇ ਬਾਈਬਲ ਹੁੰਦੀ ਸੀ, ਇੱਕ ਹੱਥ 'ਚ ਮੇਰੇ ਦੂਸਰੇ ਗ੍ਰੰਥ ਹੁੰਦੇ ਸੀ, ਹੈ ਨਾ, ਪੁਰਾਣ ਗੀਤਾ ਹੋਣੀ। ਮੈਂ ਕਹਿਣਾ ਕਿ ਮੈਨੂੰ ਪਤਾ ਨਹੀਂ ਚੱਲਦਾ ਗੋਡ ਕਿੱਧਰ ਆ, ਹੈ ਨਾ। ਅਤੇ ਮੈਂ ਉਸ ਪ੍ਰੋਬਲਮ 'ਚੋਂ ਨਿਕਲ ਗਿਆ, ਕਾਫੀ ਵੱਡੀ ਪ੍ਰੋਬਲਮ ਆਈ, ਪਰ ਠੀਕ ਹੋ ਗਿਆ, ਹੈ ਨਾ। ਅਤੇ ਮੈਂ ਸੋਚਿਆ ਕਿ ਨਹੀਂ, ਮੇਰੇ ਗੋਡ ਨੇ ਮੈਨੂੰ ਬਚਾਇਆ, ਮੈਂ ਹਿੰਦੂ ਹਾਂ, ਮੈਂ ਨਹੀਂ ਚੇਂਜ ਹੋ ਸਕਦਾ, ਹੈ ਨਾ, ਮੇਰੇ ਲਈ ਡਿਫੀਕਲਟ ਹੈ। ਠੀਕ ਠੀਕ। ਅਤੇ ਸਭ ਕੁਝ ਠੀਕ ਹੋ ਗਿਆ, ਉਹ ਮਹੀਨਾ ਕੁ ਹੋਰ ਪਿਆ, ਫਿਰ ਉਹੀ ਪ੍ਰੋਬਲਮ, ਜਿੱਦਾਂ ਰੀਕੈਪ ਹੁੰਦੀ ਨਾ ਲਾਈਫ, ਦੁਬਾਰਾ ਚੱਲਣ ਲੱਗ ਪਿਆ, ਅਤੇ ਉਹੀ ਪ੍ਰੋਬਲਮ ਮੈਨੂੰ ਦੁਬਾਰਾ ਆਈ। ਅਤੇ ਫਿਰ ਮੈਨੂੰ ਯਕੀਨ ਹੋਇਆ ਕਿ ਜੀਸਸ ਮੈਨੂੰ ਬੁਲਾ ਰਹੇ ਆਪਣੇ ਕੋਲ, ਹੈ ਨਾ। ਮੈਨੂੰ ਕੁਛ ਮੈਨੂੰ ਅੰਦਰੋਂ ਆਵਾਜ਼ ਆਉਂਦੀ ਸੀ ਕਿ ਮੈਨੂੰ ਜੀਸਸ ਬੁਲਾ ਰਹੇ ਹੈ। ਤੈਨੂੰ ਫਿਜ਼ੀਕਲੀ ਆਵਾਜ਼ ਆਈ ਕਿ ਉਹਦੇ ਤੈਨੂੰ? ਨਹੀਂ, ਮੈਨੂੰ ਦਿਲ 'ਚ ਹੁੰਦਾ ਸੀ। ਅੱਛਾ। ਹੈ ਨਾ, ਫਿਜ਼ੀਕਲੀ ਨਹੀਂ ਕੋਈ ਆਵਾਜ਼ ਆਈ। ਅਤੇ ਮੇਰੀ ਫੈਮਿਲੀ 'ਚ ਜਿਹੜੀ ਮੇਰੀ ਵਾਈਫ ਹੈ, ਉਹਨਾਂ ਦਾ ਬ੍ਰਦਰ ਹੈ, ਉਹ ਇੰਡੀਆ ਤੋਂ, ਉਹਨਾਂ ਦੀ ਵੀ ਵਾਈਫ ਆਈ ਹੈ, ਮੇਰੀ ਸਿਸਟਰ, ਹੈ ਨਾ, ਮੇਰੇ ਸਿਸਟਰ ਦੀ ਤਰ੍ਹਾਂ ਹੀ ਹੈ। ਅਤੇ ਉਹ ਵੀ ਬ੍ਰਾਹਮਣ ਫੈਮਿਲੀ ਤੋਂ ਹੈ, ਉਹ ਵੀ ਪਾਠ ਪੂਜਾ ਕਰਨ ਵਾਲੇ, ਅਤੇ ਉਹ ਤਾਂ ਭੋਗ ਲਗਾਏ ਬਿਨਾਂ ਖਾਣਾ ਨਹੀਂ ਖਾਂਦੇ ਸੀ, ਹੈ ਨਾ, ਬਹੁਤ ਪਾਠ ਪੂਜਾ ਕਰਨ ਵਾਲੇ ਸੀ, ਮੇਰੇ ਤੋਂ ਵੀ ਜ਼ਿਆਦਾ। ਅਤੇ ਲਾਈਫ ਸਭ ਤੋਂ ਜ਼ਿਆਦਾ ਡਰਮੈਟਿਕ ਚੇਂਜ ਕਦੋਂ ਹੋਈ? ਜਦੋਂ ਇੰਡੀਆ ਤੋਂ ਪ੍ਰੋਫਿਟ ਬਜਿੰਦਰ ਇੱਥੇ ਆਏ, ਅਤੇ ਕਿਉਂਕਿ ਇੰਨੀਆਂ ਪ੍ਰੋਬਲਮ ਸੀਗੀਆਂ, ਸੀ ਕਿ ਉਹਨਾਂ ਨੂੰ ਮਿਲਣਾ ਚਾਹੀਦਾ, ਹੈ ਨਾ। ਉਹਨਾਂ ਨੂੰ ਮਿਲੇ, ਉਹਨਾਂ ਨੇ ਮੇਰੀ ਸਿਸਟਰ, ਉਹਨਾਂ ਦਾ ਪ੍ਰਿਆ ਹੈ ਉਹਨਾਂ ਦਾ ਨਾਮ, ਅਤੇ ਉਹਨਾਂ ਨੂੰ ਬੁਲਾ ਕੇ ਦੱਸਿਆ ਕਿ ਤੁਸੀਂ ਕੱਲ੍ਹ ਇਹ ਖਾਧਾ, ਲੱਡੂ ਖਾਧਾ, ਤੁਸੀਂ ਮੰਦਰ ਗਏ ਸੀ, ਇੱਦਾਂ ਹੋਇਆ, ਹੈ ਨਾ। ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ, ਅਤੇ ਉਹ ਫਲੋਰ 'ਤੇ ਸੀ, ਹੈ ਨਾ, ਉਹਨਾਂ ਨੇ ਬਸ ਇੱਦਾਂ ਹੀ ਕੀਤਾ, ਅਤੇ ਉਹ ਜ਼ਮੀਨ 'ਤੇ ਲੇਟ ਗਏ ਪ੍ਰਿਆ। ਅਤੇ ਉਹਨਾਂ ਨੇ ਫਿਰ ਵਾਅਦਾ ਕੀਤਾ ਕਿ ਮੈਂ ਯਸੂ ਨੂੰ ਦੇਖ ਲਿਆ, ਮੈਂ ਮੰਨਦੀ ਹਾਂ, ਹੈ ਨਾ। ਅਤੇ ਮੈਨੂੰ ਸਡਨਲੀ ਇਹ ਚੀਜ਼ਾਂ ਇੱਕਦਮ। ਹਾਂਜੀ। ਸੋ ਤੁਸੀਂ ਪਹਿਲਾਂ ਤੁਸੀਂ ਜਾਣਦੇ ਸੀਗੇ ਔਰ ਤੁਸੀਂ ਪੁੱਛਦੇ ਸੀ ਵੀ ਕੀ ਹੋ ਰਿਹਾ ਹੈਗਾ, ਔਰ ਸਡਨਲੀ ਤੁਸੀਂ ਇਹ ਕਹਿੰਦੇ ਹੈਗੇ ਕਿ ਯੂ ਐਂਡ ਯੂਰ ਸਿਸਟਰ ਇਨ ਲਾਅ, ਯੈਸ, ਔਰ ਤੁਸੀਂ ਗਏ ਪਾਸਟਰ ਬਰਜਿੰਦਰ ਦੀ ਮੀਟਿੰਗ 'ਤੇ, ਵਾਕਿਆ 'ਤੇ ਆਏ ਹੋਏ ਸੀਗੇ ਜੀ। ਤਾਂ ਉਹ ਮੀਟਿੰਗ ਦੇ ਵਿੱਚ ਤੁਸੀਂ ਪ੍ਰੇਅਰ ਲਈ ਗਏ ਸੀਗੇ ਫੋਰਵਰਡ? ਇਹ ਹੁਣ ਬੁਰਾ ਲੱਗਦਾ ਸੋਚ ਕੇ, ਪਰ ਇੱਕ ਤਰ੍ਹਾਂ ਦਾ ਡਾਊਟ ਹੁੰਦਾ ਮਨ 'ਚ ਕਿ ਮੈਂ ਦੇਖਣਾ ਜਾ ਕੇ ਕੀ ਹੈਗਾ, ਸੱਚਾਈ ਕੀ ਹੈ। ਸੋ ਇਨ ਅਦਰ ਵਰਡਸ, ਤੁਸੀਂ ਦੇਖਣ ਜਾ ਰਹੇ ਸੀ ਵੀ ਇਹ ਟੈਸਟਿੰਗ ਕਰ ਰਹੇ ਸੀ ਵੀ ਇਹ ਵਾਕਿਆ ਦੇ ਵਿੱਚ ਸਹੀ ਆ, ਸਹੀ ਹੈ ਕੀ ਹੋ ਰਿਹਾ ਹੈਗਾ ਕਿ ਉਹਦੇ ਪਖੰਡ ਆ, ਹੈ ਨਾ। ਕੁਛ ਲੋਕ ਗਿਰ ਜਾਂਦੇ ਆ, ਕੁਛ ਲੋਕ ਕੁਛ ਕਰਦੇ, ਅਤੇ ਆਪਾਂ ਨੂੰ ਲੱਗਦਾ ਨਹੀਂ, ਯਕੀਨ ਨਹੀਂ ਆਉਂਦਾ, ਪਰ ਜਦੋਂ ਆਪਣਾ ਫੈਮਿਲੀ ਮੈਂਬਰ ਨਾਲ ਹੁੰਦਾ, ਅਤੇ ਫਿਰ ਉਹਨਾਂ ਨੇ ਮੈਨੂੰ ਇੰਨੀ ਆਡੀਅੰਸ ਦੇ ਵਿੱਚੋਂ ਮੈਨੂੰ ਉਹਨਾਂ ਨੇ ਆਵਾਜ਼ ਦਿੱਤੀ, ਕਹਿੰਦੇ ਤੁਸੀਂ ਆ ਜਾਓ। ਮੈਂ ਦੇਖਾਂ, ਮੈਂ ਕਿਹਾ ਨਾਲ ਮੇਰਾ ਨਾਮ ਕਿੱਦਾਂ ਪਤਾ, ਹੈ ਨਾ, ਤੁਹਾਡਾ ਨਾਮ ਲਿਆ, ਨਾਮ ਲੈ ਕੇ ਬੁਲਾਇਆ। ਫਿਰ ਉਹਨਾਂ ਨੇ ਮੇਰੇ ਬਚਪਨ ਦਾ ਨਾਮ ਵੀ ਲਿਆ, ਜਿਹੜਾ ਮੇਰੀ ਵਾਈਫ ਨੂੰ ਵੀ ਨਹੀਂ ਪਤਾ, ਉਹ ਕਹਿੰਦੇ ਤੈਨੂੰ ਬਚਪਨ 'ਚ ਇਹ ਬੁਲਾਉਂਦੇ ਸੀ। ਫਿਰ ਉਹਨਾਂ ਨੇ ਕਾਫੀ ਪ੍ਰੋਫੈਸਿਸ ਕੀਤੀਆਂ, ਕਹਿੰਦੇ ਤੂੰ ਕਾਰ ਦੇਖ ਰਿਹਾ ਹੈਗਾ, ਮੈਂ ਕਿਹਾ ਦੇਖ ਤੇ ਰਿਹਾ ਪਰ ਪੈਸੇ ਨਹੀਂ ਹੈਗੇ, ਅਤੇ ਉਹ ਕਹਿੰਦੇ ਨਹੀਂ, 6 ਮੰਥਸ ਦੇ ਵਿੱਚ ਆ ਜਾਏਗੀ, ਹੈ ਨਾ, ਜਿਹੜੀ ਤੂੰ ਕਹਿ ਰਿਹਾ। ਮੈਂ ਕਿਹਾ ਅਸੀਂ ਦੇਖਦੇ ਹਾਂ, ਤੂੰ ਉਹਨਾਂ ਦੇ ਕਹਿਣ ਦੀ ਦੇਰ ਸੀ, ਇਹ ਪ੍ਰੋਫੈਸਿਸ ਨਾਲ ਸਾਨੂੰ, ਕਿਉਂਕਿ ਅਸੀਂ ਪਾਪੀ ਇਨਸਾਨ ਹਾਂ, ਸਾਨੂੰ ਯਕੀਨ ਆ ਜਾਂਦਾ ਜਦੋਂ ਆਪਣੀਆਂ ਪ੍ਰੋਫੈਸਿਸ ਪੂਰੀਆਂ ਹੁੰਦੀਆਂ, ਪਰ ਇੰਨੀਆਂ ਚੇਂਜਿਸ ਆਈਆਂ। ਇੱਕ ਟਾਈਮ ਸੀ ਕਿ ਅਸੀਂ ਡਰ ਡਰ ਕੇ ਜਿਉਂਦੇ ਸੀ, ਹੈ ਨਾ,
ਜਾਂ ਰਾਈਟ ਪੈਰ ਕੱਢਣਾ ਵਾ, ਇਹ ਗਲੇ 'ਚ ਪਾਉਣਾ, ਇਹ ਹੈ ਨਾ, ਆਪਾਂ ਅੰਧ ਵਿਸ਼ਵਾਸ ਬਹੁਤ ਕਰਦੇ ਸੀ। ਜਦੋਂ ਦਾ ਮੈਂ ਪ੍ਰਭੂ 'ਚ ਆਇਆ, ਮੈਨੂੰ ਇੰਨੀ ਫਰੀਡਮ ਮਹਿਸੂਸ ਹੁੰਦੀ ਹੈ। ਮੈਨੂੰ ਪਤਾ ਕਿ ਜ਼ਿੰਦਾ ਖੁਦਾ ਸਾਡੇ ਨਾਲ ਹੈ ਅਤੇ ਉਹ ਹਮੇਸ਼ਾ ਸਾਡੇ ਨਾਲ ਹੈ ਅਤੇ ਸਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਮੇਰੀ ਲਾਈਫ 'ਚ ਸਭ ਤੋਂ ਵੱਡੀ ਚੇਂਜ ਆਈ ਹੈ। ਦੇ ਸੇ ਕਿ ਡੈਸਪਰੇਟ ਪੀਪਲ ਟੂ ਡੈਸਪਰੇਟ ਥਿੰਗਸ, ਯੈਸ। ਤਾਂ ਵੀ ਤੁਸੀਂ ਕਾਫੀ ਆਪਣੀ ਜ਼ਿੰਦਗੀ ਦੇ ਵਿੱਚ ਮੋੜ ਦੇਖੇ, ਚੋਇਸਿਸ ਕੇ, ਡਿਸੀਜਨਸ ਕੀਤੀਆਂ ਜੀ। ਔਰ ਇੱਥੋਂ ਤਾਂ ਕਿ ਤੁਸੀਂ ਇਹ ਵੀ ਮੀਟਿੰਗ ਦੇ ਵਿੱਚ ਗਏ ਸੀਗੇ, ਬੇਸਿਕਲੀ ਤੁਸੀਂ ਕਿ ਜੋ ਕੁਛ ਇਹ ਪ੍ਰੀਚ ਕਰ ਰਹੇ ਹੈਗੇ ਆ ਵੀ ਇਹ ਇੱਕ ਵੀ ਬਣਾਈਆਂ ਹੋਈਆਂ ਤਾਂ ਨਹੀਂ ਚੀਜ਼ਾਂ ਜੀ। ਸੋ ਇਟ ਕੁਡਨਟ ਹੈਵ ਬੀਨ ਐਨ ਐਕਟ, ਰਾਈਟ? ਕੁਡਨਟ ਹੈਵ ਬੀਨ, ਯੈਸ। ਬਿਕੋਜ਼ ਜਿਹੜੀਆਂ ਨਾਮ ਤੁਹਾਡਾ ਲਿਆ ਔਰ ਆਡੀਅੰਸ ਦੇ ਵਿੱਚ ਤੁਹਾਨੂੰ ਖਿੱਚਿਆ ਜੀ, ਵਨ ਜੀ। ਨੰਬਰ ਟੂ, ਇਹ ਵੀ ਦੱਸਿਆ ਕਿ ਲੱਡੂ ਕੱਲ੍ਹ ਖਾਧਾ ਤੁਸੀਂ ਉੱਥੇ ਗਏ ਸੀਗੇ ਜੀ, ਠੀਕ ਹੈ ਨਾ। ਔਰ ਉਹ ਤੋਂ ਬਾਅਦ ਤੁਹਾਡਾ ਨਾਂ ਜਿਹੜਾ ਹੋਰ ਕਿਸੇ ਨੂੰ, ਤੁਹਾਡੀ ਵਾਈਫ ਨੂੰ ਨਹੀਂ ਪਤਾ ਸੀ ਜੀ। ਸੋ ਓਬਵੀਅਸਲੀ ਦੇਰ ਹੈਜ਼ ਟੂ ਬੀ ਸਮ ਸੋਰਟ ਆਫ ਹੈਲਪ ਜੀ, ਹੈ ਨਾ। ਵੀ ਆਵਾਜ਼ ਉਹਨੂੰ ਬੰਦੇ ਨੂੰ ਆਉਂਦੀ ਆਉਂਦੀ ਸੀ ਜੀ, ਬਿਲਕੁਲ ਆਵਾਜ਼ ਆਈ। ਅੱਛਾ, ਫਿਰ ਮੈਨੂੰ ਦੱਸੋ, ਐਕਸਾਈਟਿੰਗ ਹੈ ਵੀ ਜਦੋਂ ਤੁਸੀਂ ਐਕਚੁਅਲੀ ਦੇਖਿਆ ਕਿ ਖੁਦਾ ਯਿਸੂ ਮਸੀਹ ਤੁਹਾਨੂੰ ਸੱਦ ਰਿਹਾ ਹੈਗਾ ਜੀ, ਵਾਟ ਵਾਸ ਯੋਰ ਨੈਕਸਟ ਸਟੈਪ? ਫਿਰ ਤੁਸੀਂ ਕੀ ਕੀਤਾ? ਸਭ ਤੋਂ ਪਹਿਲੇ ਤਾਂ ਸਾਰੇ ਘਰ 'ਚੋਂ ਜੋ ਅਸੀਂ ਰੱਖਿਆ ਹੋਈਆਂ ਸੀ, ਮੂਰਤੀ ਪੂਜਾ, ਅਸੀਂ ਸਭ ਫਿਨਿਸ਼ ਕੀਤਾ ਅਤੇ ਬੈਪਟਿਜ਼ਮ ਲੈਣ ਦਾ ਫੈਸਲਾ ਕੀਤਾ। ਮੈਨੂੰ ਪ੍ਰੋਫੈਟ ਬਜਿੰਦਰ ਨੇ ਕਿਹਾ ਕਿ ਬੈਪਟਿਜ਼ਮ ਲਓਗੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਏਗੀ, ਅਤੇ ਉਸੇ ਤਰ੍ਹਾਂ ਹੋਇਆ। ਐਵਰੀਥਿੰਗ ਚੇਂਜ, ਜੋ ਮੁਸ਼ਕਿਲਾਂ ਆਉਂਦੀਆਂ ਸੀ, ਐਵਰੀਥਿੰਗ ਫਿਨਿਸ਼ਡ, ਨਿਊ ਲਾਈਫ ਸਟਾਰਟ ਹੋ ਗਈ, ਪ੍ਰੋਬਲਮਸ ਖਤਮ ਹੋ ਗਈ, ਬਿਲਕੁਲ। ਉਹ ਜਿਹੜੇ ਤੁਹਾਡੇ ਜਿੱਦਾਂ ਕਹਿੰਦੇ ਹੁੰਦੇ ਮੰਮ ਐਂਡ ਡੈਡ ਜਾਂ ਰਿਸ਼ਤੇਦਾਰ, ਜਦੋਂ ਤੁਸੀਂ ਉਹਨਾਂ ਨੂੰ ਦੱਸਿਆ, ਬਿਕੋਜ਼ ਓਬਵੀਅਸਲੀ ਇਟਸ ਅ ਵੈਰੀ ਡਰੈਸਟਿਕ ਚੇਂਜ, ਬਿਲਕੁਲ ਬਿਲਕੁਲ, ਤਾਂ ਉਹਨਾਂ ਨੇ ਕੁਛ ਵੀ ਮਹਿਸੂਸ ਕੀਤਾ? ਉਹਨਾਂ ਨੇ ਜਿਹੜੇ ਵੱਡੇ ਸਿਸਟਰ ਹੈ ਉਹ ਤਾਂ ਹਜੇ ਵੀ ਥੋੜ੍ਹਾ ਜਿਹਾ ਡਾਊਟ ਕਰਦੇ ਆ, ਥੋੜ੍ਹਾ ਜਿਹਾ ਸਕੈਪਟੀਕਲ ਹੈਗੇ ਆ, ਹੈ ਨਾ, ਨਹੀਂ ਇੰਨਾ ਵਿਸ਼ਵਾਸ ਕਰਦੇ। ਛੋਟੇ ਸਿਸਟਰ ਨੂੰ ਦੱਸਿਆ, ਉਹਨੇ ਕਿਹਾ ਕਿ ਮੇਰੀ ਲਾਈਫ 'ਚ ਵੀ ਬਹੁਤ ਪ੍ਰੋਬਲਮ ਆਉਂਦੀ ਆ, ਮੈਂ ਵੀ ਜਾ ਕੇ ਆਉਂਦੀ, ਇੱਕ ਵਾਰੀ ਚਰਚ ਜਾਵਾਂਗੀ। ਮੈਂ ਬਹੁਤ ਰਿਕੁਐਸਟ ਕੀਤਾ, ਮੈਂ ਕਿਹਾ ਤੁਸੀਂ ਜਾ ਕੇ ਦੇਖੋ, ਤੁਸੀਂ ਬਿਲੀਵ ਨਹੀਂ ਕਰਨਾ। ਇੱਕ ਵਾਰੀ ਚਰਚ ਗਈ ਹੈ, ਕੁਛ ਹਫ਼ਤਿਆਂ ਦੇ ਵਿੱਚ ਹੀ ਉਹਨੂੰ ਹੋਲੀ ਸਪਿਰਿਟ ਨੇ ਟੱਚ ਕੀਤਾ। ਉਹ ਪ੍ਰੇਅਰ ਕਰ ਰਹੇ ਸੀ ਅਤੇ ਉਹ ਹੁਣ ਡਿਫਰੈਂਟ ਲੈਂਗੁਏਜ ਦੇ ਵਿੱਚ ਪ੍ਰੇਅਰ ਕਰਦੇ ਆ, ਵਿਚ ਇਜ਼ ਸੱਚ ਅ ਨਾਈਸ ਗਿਫਟ। ਮੈਨੂੰ ਇੰਨੀ ਖੁਸ਼ੀ ਹੈ ਕਿ ਉਹ ਮੇਰਾ ਥੈਂਕਸ ਕਰਦੀ ਹੈ ਕਿ ਤੁਸੀਂ ਮੈਨੂੰ ਗੋਡ ਦੇ ਨਾਲ ਇੰਟਰੋਡਿਊਸ ਕੀਤਾ। ਹਾਂਜੀ, ਅਤੇ ਹੁਣ ਉਹਨਾਂ ਨੇ ਅਪੋਜ਼ ਮੈਨੂੰ ਕੀ ਕਰਨਾ, ਉਹ ਮੈਨੂੰ ਫੋਨ ਕਰਕੇ ਕਹਿੰਦੇ ਆ ਕਿ ਇੰਨੀ ਟਾਈਮ ਪ੍ਰੇਅਰ ਕਰਿਆ ਕਰ, ਇੱਦਾਂ ਕਰਿਆ ਕਰ, ਇੱਦਾਂ ਕਰਿਆ ਕਰ। ਸੋ ਓਪੋਜ਼ਿਟ, ਹਾਂਜੀ, ਹੁਣ ਉਹ ਮੇਰੇ ਤੋਂ ਵੀ ਅੱਗੇ ਹੈ ਪ੍ਰਭੂ ਦੇ ਵਿੱਚ। ਹਾਊ ਡਿਡ ਯੂ ਫੀਲ ਮੈਂ ਕਿ ਜਦੋਂ ਫਰਿਸ਼ਤਿਆਂ ਦੀ ਜ਼ਬਾਨ ਗੈਰ ਜ਼ਬਾਨ ਬੋਲਦੇ ਸੀਗੇ, ਔਰ ਤੁਸੀਂ ਵੀ ਦੇਖਿਆ ਵੀ ਬਾਕੀ ਦੁਨੀਆ ਵੀ ਬੋਲਦੀ ਹੈਗੀ ਆ, ਬਿਕੋਜ਼ ਇਹ ਕਾਫੀ ਡੂੰਘੀਆਂ ਚੀਜ਼ਾਂ ਹੈਗੀਆਂ, ਦੀਸ ਆਰ ਦ ਫਰੂਟ ਆਫ ਦ ਹੋਲੀ ਸਪਿਰਿਟ ਜੀ। ਤਾਂ ਤੈਨੂੰ ਕਿੱਦਾਂ ਮਹਿਸੂਸ ਹੋਇਆ? ਬਸ ਹੁਣ ਅਸੀਂ ਵੀ ਲਾਈਨ ਦੇ ਵਿੱਚ ਹਾਂ, ਪ੍ਰਭੂ ਕੋਲੋਂ ਮੰਗ ਰਹੇ ਹਾਂ ਕਿ ਹੋਲੀ ਸਪਿਰਿਟ ਨਾਲ ਟੱਚ ਕਰਨ, ਸਾਨੂੰ ਵੀ ਫਰੂਟ ਆਫ ਸਪਿਰਿਟ ਮਿਲਣ। ਅਸੀਂ ਗੈਰ ਭਾਸ਼ਾ ਬੋਲਣਾ ਚਾਹੁੰਦੇ ਹਾਂ, ਟੰਗਸ ਦਾ ਗਿਫਟ ਗੋਡ ਸਾਨੂੰ ਦੇਣ। ਇਹ ਇੱਕ ਜ਼ਿੰਦਾ ਖੁਦਾ ਦਾ ਗਿਫਟ ਹੈਗਾ ਜੇ, ਪਰੂਫ ਹੈ, ਜਿਹੜਾ ਕਿ ਨੋਨ ਕ੍ਰਿਸਚਨ ਬੰਦਾ ਵੀ ਦੇਖ ਕੇ ਬਿਲੀਵ ਕਰ ਸਕਦਾ ਕਿ ਇੱਕ ਪਾਵਰ ਹੈ। ਇਟ ਇਜ਼ ਯੈਸ। ਮੈਂ ਹੁਣ ਥੋੜ੍ਹਾ ਕੁ ਤੁਹਾਨੂੰ ਕੁਐਸਚਨ ਇੱਕ ਡੂੰਘਾ ਜਿਹਾ ਪੁੱਛਣ ਲੱਗਾ ਹੈਗਾ, ਔਰ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਮੈਨੂੰ ਦੱਸੋ, ਐਜ਼ ਅ ਪਰਸਨ ਹੂ ਹੈਜ਼ ਕਮ ਫਰੋਮ ਅ ਡਿਫਰੈਂਟ ਬੈਕਗਰਾਊਂਡ, ਤੁਸੀਂ ਯੂ ਵਰਨਟ ਬੋਰਨ ਅ ਕ੍ਰਿਸਚਨ, ਯੈਸ, ਇਟ ਵਾਟ ਇਜ਼ ਕਨਵਰਜ਼ਨ ਮੀਨ ਟੂ ਯੂ? ਦੁਨੀਆ ਬਹੁਤ ਸਾਰੀ ਕਹਿੰਦੀ ਹੈ ਕਿ ਕਨਵਰਟ ਕਰਦੇ ਹੈਗੇ ਦਿਸ ਦੈਟ ਦੀ ਅਦਰ, ਮੇਰਾ ਖਿਆਲ ਕੋਈ ਇਨਸਾਨ ਕਿਸੇ ਨੂੰ ਕਨਵਰਟ ਨਹੀਂ ਕਰ ਸਕਦਾ, ਇਹ ਬਿਲਕੁਲ ਸਿੱਧੀ ਗਿਫਟ ਹੈਗੀ ਹੈ। ਤੁਸੀਂ ਮੈਨੂੰ ਦੱਸੋ ਆਪਣੇ ਤੁਹਾਡੀ ਫੀਲਿੰਗਸ ਦੇ ਵਿੱਚ ਵਾਟ ਇਜ਼ ਕਨਵਰਸ਼ਨ ਮੀਨ ਟੂ ਯੂ ਐਂਡ ਹਾਊ ਡੂ ਯੂ ਐਕਸੈਪਟ ਇਟ? ਪਹਿਲੇ ਅਸੀਂ ਪਾਠ ਪੂਜਾ ਕਰਦੇ ਸੀ ਅਤੇ ਗੋਡ ਨੂੰ ਬਿਲੀਵ ਕਰਦੇ ਸੀ, ਪਰ ਪਤਾ ਨਹੀਂ ਸੀ ਕਿਸ ਫੋਰਮ 'ਚ ਗੋਡ ਹੈ, ਲਿਵਿੰਗ ਗੋਡ ਨਹੀਂ ਸੀ। ਮੂਰਤੀਆਂ ਦੀ ਪੂਜਾ ਕਰਦੇ ਸੀ, ਇੱਕ ਅੰਧ ਵਿਸ਼ਵਾਸ ਸੀਗਾ ਕਿ ਇੱਦਾਂ ਕਰ ਦੇਵਾਂਗੇ, ਇੱਥੇ ਜਲ ਚੜ੍ਹਾ ਦਾਂਗੇ, ਇਹ ਹੋ ਜਾਏਗਾ, ਪਰ ਕੁਛ ਨਹੀਂ ਸੀ, ਕਦੀ ਦਿਲ ਨੂੰ ਫੀਲ ਨਹੀਂ ਸੀ ਹੁੰਦਾ ਕੁਛ ਵੀ ਕਿ ਗੋਡ ਨੇ ਸਾਡੇ ਨਾਲ ਗੱਲ ਕੀਤੀ ਹੈ। ਜਦੋਂ ਦਾ ਅਸੀਂ ਜੀਸਸ ਨੂੰ ਮੰਨਣਾ ਸ਼ੁਰੂ ਕੀਤਾ, ਆਈ ਕੈਨ ਫੀਲ ਹਿਸ ਪ੍ਰੈਜੈਂਸ ਆਲ ਦ ਟਾਈਮ। ਕੁਛ ਗਲਤ ਕਰਨ ਲੱਗਿਆ, ਹੀ ਕਮਸ, ਹੀ ਗਾਈਡਸ ਮੀ, ਹੀ ਟੈਲਸ ਕਿ ਇਹ ਰਾਈਟ ਚੋਇਸ ਹੈ, ਦਿਸ ਇਜ਼ ਰੋਂਗ, ਹੈ ਨਾ। ਸਹੀ ਗਲਤ ਦਾ ਫਰਕ, ਹੰਬਲ ਹੋਣਾ, ਸਾਰਿਆਂ ਨਾਲ ਪਿਆਰ ਕਰਨਾ, ਹੀ ਹੈਜ਼ ਟੋਟ ਮੀ ਸੋ ਮਚ ਕਨਵਰਜ਼ਨ ਦੇ ਨਾਲ ਹੀ। ਮੈਂ ਤਾਂ ਇਹ ਕਹੂੰਗਾ ਕਿ ਜਿਹੜਾ ਕਨਵਰਜ਼ਨ ਹੈ, ਇਹ ਤਾਂ ਇੱਕ ਨਾਮ ਦਿੱਤਾ ਜਾਂਦਾ ਹੈ। ਐਗਜੈਕਟਲੀ, ਇਹ ਦਿਲ ਜਿਹੜਾ ਹੈਗਾ, ਦਿਲ ਬਦਲ ਜਾਂਦਾ, ਇਹ ਦਿਲ ਬਦਲਦਾ ਹੈ। ਐਗਜੈਕਟਲੀ, ਆਮ ਰਾਈਟ? ਐਗਜੈਕਟਲੀ, ਕਿ ਤੁਹਾਡੀ ਸੋਚ ਔਰ ਤੁਹਾਡਾ ਜਿਹੜਾ ਦਿਲ ਹੈ ਨਾ, ਉਹ ਤਬਦੀਲ ਹੋ ਜਾਂਦਾ, ਕਿਉਂਕਿ ਗੁਲਾਮ ਦੇ ਵਿੱਚ ਵੀ ਲਿਖਿਆ ਹੋਇਆ ਹੈਗਾ ਕਿ ਮੈਂ ਤੁਹਾਡਾ ਪੱਥਰ ਦਾ ਦਿਲ ਕੱਢ ਕੇ ਤਾਂ ਮੈਂ ਤੁਹਾਡਾ ਮਾਸ ਦਾ ਦਿਲ ਪਾ ਦੂੰਗਾ। ਆਮੀਨ।
Do you feel Mac ji ke jehdi tadi pehli zindagi si je hun tusi idhar Mac ji di pehli zindagi la lo te itthe tadi navi aatmik zindagi jehdi hai ki ta eh kis tarah balancing hai mainu khud nahi pata chalda siga ki mainu fir meri wife kehndi si ki main bahut gusse wala can you believe mainu gussa bahut aanda si kyunki jadon irritation hundi life ch frustration hundi hai na you get angry at little things te bina gal to gussa aana te hun mere ch bahut change hai ਚਾਹੇ ਕੁਛ ਵੀ ਹੋ ਜਾਏ ਮੈਨੂੰ ਪਤਾ ਪ੍ਰਭੂ ਮੇਰੇ ਨਾਲ ਹੈ ਕੁਛ ਨਹੀਂ ਹੋਣਾ ਐਵਰੀਥਿੰਗ ਇਜ਼ ਗੁੱਡ ਸੋ ਬੱਚੇ ਵੀ ਕਹਿੰਦੇ ਹੋਣੇ ਹੈਗੇ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਹੈਗੇ ਕਿ ਮੈਕ ਜੀ ਤੁਸੀਂ ਤਾਂ ਉਹ ਬੰਦੇ ਹੀ ਨਹੀਂ ਰਹੇ ਜੀ ਹੁਣ ਮੈਨੂੰ ਕੋਈ ਲੋਕ ਬਿਜ਼ਨਸ 'ਚ ਵੀ ਮਿਲਦੇ ਹੈ ਨਾ ਉਹ ਕਹਿੰਦੇ ਕੋਈ ਨੁਕਸਾਨ ਹੋ ਜਾਏਗਾ ਇਹ ਹੋ ਜਾਏਗਾ ਤੁਸੀਂ ਇਹਦੇ ਪੈਸੇ ਵੀ ਨਹੀਂ ਲੈ ਰਹੇ ਮੈਂ ਕਹਿੰਦਾ ਕੋਈ ਗੱਲ ਨਹੀਂ ਸਭ ਠੀਕ ਹੈ ਆਈ ਜਸਟ ਵਾਂਟ ਟੂ ਹੈਲਪ ਹੈ ਨਾ ਇੱਕ ਦਿਲ ਚੇਂਜ ਹੋ ਗਿਆ ਕਿ ਕੁਛ ਨਹੀਂ ਚਾਹੀਦਾ ਮਟੀਰੀਅਲਿਸਟਿਕ ਚੀਜ਼ਾਂ 'ਚ ਕੁਛ ਰੱਖਿਆ ਹੀ ਨਹੀਂ ਹੈ ਬਸ ਆਤਮਿਕ ਜੀਵਨ ਪ੍ਰਭੂ ਨਾਲ ਗੱਲਾਂ ਚਾਹੀਦੀਆਂ ਅਜੇ ਲੌਂਗ ਵੇ ਹੈ ਬਹੁਤ ਦੂਰ ਜਾਣਾ ਪਰ ਆਈ ਐਮ ਔਨ ਦਾ ਰਾਈਟ ਟਰੈਕ ਪਰ ਬੋਰਨ ਅਗੇਨ ਦਾ ਮਤਲਬ ਹੀ ਇਹ ਹੈਗਾ ਕਿ ਨਵਾਂ ਤੁਹਾਨੂੰ ਜੀਵਨ ਮਿਲ ਗਿਆ ਹੈਗਾ ਜੀ ਸੋ ਹਾਊ ਵੁੱਡ ਯੂ ਡਿਸਕ੍ਰਾਈਬ ਯੋਰ ਰਿਲੇਸ਼ਨਸ਼ਿਪ ਵਿਦ ਜੀਸਸ ਨਾਓ ਤੁਹਾਡੀ ਰਿਲੇਸ਼ਨਸ਼ਿਪ ਜਿਹੜੀ ਹੈਗੀ ਆ ਕਿ ਦੁਨੀਆ ਬਹੁਤ ਸਾਰੀ ਕਹਿੰਦੀ ਕਿ ਤੁਹਾਡਾ ਖੁਦਾ ਵਾਕਿਆ 'ਚ ਜਿੰਦਾ ਖੁਦਾ ਆ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਹੈਗਾ ਹਾਊ ਵੁੱਡ ਯੂ ਆਨਸਰ ਦੈਟ ਵੀ ਵਾਕਿਆ 'ਚ ਤੁਹਾਡੇ ਨਾਲ ਕਿੱਦਾਂ ਹਾਊ ਇਜ਼ ਯੋਰ ਰਿਲੇਸ਼ਨਸ਼ਿਪ ਬਿਲਕੁਲ ਜ਼ਿੰਦਾ ਖੁਦਾ ਹੈ ਅਤੇ ਅਸੀਂ ਉਹਨਾਂ ਦੇ ਬੱਚੇ ਹਾਂ ਅਤੇ ਅਸੀਂ ਗੁਨਾਹਗਾਰ ਹਾਂ ਹਰ ਦਿਨ ਹਰ ਟਾਈਮ ਅਸੀਂ ਪਾਪ ਕਰਦੇ ਹਾਂ ਅਤੇ ਉਹ ਸਾਨੂੰ ਫਿਰ ਵੀ ਪਿਆਰ ਕਰਦਾ ਜੀਸਸ ਅਤੇ ਇਹ ਸਿਰਫ ਆਪਣਾ ਹੀ ਗੋਡ ਹੈ ਜੀਸਸ ਹੀ ਹੈ ਜਿਹੜਾ ਇੰਨੇ ਗੁਨਾਹਾਂ ਦੇ ਬਾਵਜੂਦ ਸਾਨੂੰ ਸਵੀਕਾਰ ਕਰਦਾ ਕਬੂਲ ਕਰਦਾ ਅਤੇ ਮਾਫ਼ ਕਰਕੇ ਆਪਣੇ ਕਿੰਗਡਮ 'ਚ ਲੈ ਕੇ ਜਾਂਦਾ ਮੈਕ ਜੀ ਦੈਟ ਗੋਡ ਪ੍ਰੋਵਾਈਡਸ ਆਲ ਦਾ ਨੀਡਸ ਸਾਡੇ ਪੂਰੇ ਜਿੰਨੀਆਂ ਵੀ ਤੁਹਾਡੀਆਂ ਨੀਡਸ ਹੈਗੀਆਂ ਪ੍ਰੋਵਾਈਡ ਕਰਦਾ ਡੈਫੀਨੇਟਲੀ ਇਹ ਤਾਂ ਮੇਰੀ ਟੈਸਟੀਮਨੀ ਹੈ ਕਿ ਜਦੋਂ ਬਿਜ਼ਨਸ ਸਾਡਾ ਡਾਊਨ ਹੁੰਦਾ ਅਤੇ ਟਾਈਡਸ ਕੱਢਣੇ ਆਪਣਾ ਦਸ਼ਵਾਂਸ਼ ਕੱਢਣਾ ਬੜਾ ਔਖਾ ਲੱਗਦਾ ਬੰਦਾ ਰੱਬ ਕੋਲੋਂ ਵੀ ਝੂਠ ਬੋਲ ਜਾਂਦਾ ਕਿ ਮੈਨੂੰ ਐਤਕੀ ਬਹੁਤ ਘਾਟਾ ਪੈ ਗਿਆ ਪ੍ਰਭੂ ਹੈ ਨਾ ਪਰ ਜੇ ਤੁਸੀਂ ਆਪਣਾ ਦਿਲ ਲਗਾ ਕੇ ਦਸ਼ਵਾਂਸ਼ ਕੱਢਦੇ ਹੋ ਡੈਫੀਨੇਟਲੀ ਯੋਰ ਬਿਜ਼ਨਸ ਯੋਰ ਐਵਰੀਥਿੰਗ ਗਰੋਜ਼ ਹੈ ਨਾ ਸਪਿਰਿਚੁਅਲਿਟੀ ਮਿਲਦੀ ਹੈ ਪਰ ਤੁਹਾਨੂੰ ਮਟੀਰੀਅਲਿਸਟਿਕ ਚੀਜ਼ਾਂ ਜ਼ਰੂਰੀ ਹੈ ਦੁਨੀਆ 'ਚ ਜੀਣ ਲਈ ਮੈਂ ਕੁਛ ਪੈਸੇ ਦਿੱਤੇ ਚਰਚ ਨੂੰ ਇਸ ਨੀਅਤ ਨਾਲ ਨਹੀਂ ਪਰ ਟੈਸਟ ਕਰਨ ਲਈ ਨਹੀਂ ਪਰ ਮੈਨੂੰ ਉਹਨਾਂ ਨੇ ਬਲੈਸ ਕੀਤਾ ਕਹਿੰਦੇ ਤੁਹਾਨੂੰ 100 ਟਾਈਮਸ ਫਲ ਮਿਲੇ ਉਹਨਾਂ ਨੇ ਇੱਦਾਂ ਹੀ ਕਿਹਾ ਅਤੇ ਵਿਦ ਇਨ 1 week ਆਈ ਗੋਟ ਐਗਜੈਕਟਲੀ 100 ਟਾਈਮਸ 100 ਗੁਣਾ ਹੋ ਕੇ ਮੈਨੂੰ ਪੈਸੇ ਆਏ ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸੋ ਵੁੱਡ ਯੂ ਸੇ ਕਿ ਮਿਰੇਕਲਸ ਹੈਪਨ ਮਿਰੇਕਲਸ ਲਿਵਿੰਗ ਗੋਡ ਐਂਡ ਮਿਰੇਕਲਸ ਰਾਈਟ ਇਨ ਫਰੰਟ ਆਫ ਯੋਰ ਆਈਜ਼ ਉਹਨਾਂ ਨੇ ਮੇਰੇ ਸਿਸਟਰ ਨੂੰ ਕਿਹਾ ਮੇਰੀ ਵਾਈਫ ਦੇ ਸਿਸਟਰ ਨੂੰ ਉਹ ਟੀਚਰ ਸੀ ਅਤੇ ਕਹਿੰਦੇ ਤੁਹਾਡਾ ਬਿਜ਼ਨਸ ਚੱਲੇਗਾ ਹੈ ਨਾ ਤੁਸੀਂ ਕਿਹਾ ਵੀ ਇਹਨਾਂ ਦਾ ਕੋਈ ਪਲਾਨ ਨਹੀਂ ਬਿਜ਼ਨਸ ਦਾ ਅਤੇ ਉਹ ਕਹਿੰਦੇ ਕਿ ਨਹੀਂ ਅਮੈਰੀਕਾ ਵੀ ਚੱਕਰ ਲੱਗੇਗਾ ਤੁਹਾਡਾ ਆਪਣਾ ਬਿਜ਼ਨਸ ਹੋਏਗਾ ਐਂਡ ਐਵਰੀਥਿੰਗ ਇਜ਼ ਹੈਪਨਿੰਗ ਉਹ ਨਹੀਂ ਅਮੈਰੀਕਾ ਜਾ ਕੇ ਆਏ ਆਪਣੇ ਬਿਜ਼ਨਸ ਲਈ ਇੰਟਰਨੈਸ਼ਨਲ ਸ਼ੋਜ਼ ਕਰ ਰਹੇ ਹੈ ਐਵਰੀਥਿੰਗ ਜਸਟ ਮਿਰੇਕਲਸ ਤੁਹਾਡੇ ਸਾਹਮਣੇ ਹੁੰਦੇ ਆ ਲਿਵਿੰਗ ਗੋਡ ਕਿੰਨਾ ਕੁ ਟਾਈਮ ਸਪੈਂਡ ਕਰਦੇ ਹੈਗੇ ਖੁਦਾ ਦਾ ਕਲਾਮ ਪੜ੍ਹਦੇ ਮੈਂ ਹੁਣ ਜ਼ਿਆਦਾ ਸ਼ੁਰੂ ਕੀਤਾ ਪਹਿਲੇ ਬਹੁਤ ਥੋੜ੍ਹਾ ਸੀ 45 minutes ਸੀ ਪਰ ਹੁਣ 2 ਘੰਟੇ ਹੈ ਅੱਛਾ ਹਾਂਜੀ ਦੋ ਘੰਟੇ ਕਿੱਦਾਂ ਚੱਲਦੇ ਹੈ ਦੋ ਘੰਟੇ ਰਾਤ ਨੂੰ ਇੱਕਦਮ ਖਤਮ ਹੋ ਜਾਂਦੇ ਹੋਣੇ ਹਾਂਜੀ ਪਤਾ ਹੀ ਨਹੀਂ ਚੱਲਦਾ ਪਹਿਲੇ ਐਫਰਟ ਲੱਗਦਾ ਪਰ ਜਦੋਂ ਤੁਸੀਂ ਖੁਦਾ ਵੱਲ ਚਲੇ ਜਾਂਦੇ ਹੋ ਤੁਸੀਂ ਵਰਡ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ ਇੱਕ ਇੱਕ ਵਰਡ ਨੂੰ ਡਾਈਜੈਸਟ ਕਰਦੇ ਹੋ ਇਟਸ ਲਾਈਕ ਦ ਬੈਸਟ ਫੀਲਿੰਗ ਇਨ ਦ ਵਰਲਡ ਵੁੱਡ ਯੂ ਸੇ ਦੈਟ ਜਿਹੜੀ ਦੁਆ ਬੰਦਗੀ ਆਪਾਂ ਕਹਿੰਦੇ ਹੈਗੇ ਹਾਂ ਜੀ ਕਿ ਇਟ ਚੇਂਜਿਸ ਲਾਈਫਸ ਡੈਫੀਨੇਟਲੀ ਇੰਨੇ ਮਿਰੇਕਲਸ ਦੇਖੇ ਆ ਕਿ ਲੋਕ ਇੰਨੇ ਬਿਮਾਰ ਠੀਕ ਹੁੰਦੇ ਆ ਕਿੱਥੇ ਹੁੰਦੇ ਆ ਪ੍ਰਭੂ ਕੋਲ ਜਾਓ ਇੱਕ ਵਾਰੀ ਦੁਆ ਕਰੋ ਦੇਖੋ ਅਸਰ ਹੁੰਦਾ ਡੈਫੀਨੇਟਲੀ ਹੁੰਦਾ ਮੈਂ ਬਹੁਤ ਆਪਣੇ ਸਾਹਮਣੇ ਦੇਖਿਆ ਲੋਕਾਂ ਨੂੰ ਠੀਕ ਹੁੰਦੇ ਆ ਇਹਦੇ 'ਚ ਕੋਈ ਦੋ ਰਾਏ ਨਹੀਂ ਡੈਫੀਨੇਟਲੀ ਕੁਛ ਨਹੀਂ ਹੈ ਜੀ ਤਾਂ ਹੁਣ ਆਈ ਅੰਡਰਸਟੈਂਡ ਯੂ ਹੁਣ ਤੁਸੀਂ ਕੋਰਸ ਵੀ ਕਰ ਰਹੇ ਹੈਗੇ ਆ ਬਿਬਲੀਕਲ ਤੁਸੀਂ ਸਟੈਪ ਲੈ ਰਹੇ ਹੈਗੇ ਯੂ ਆਰ ਐਕਚੁਅਲੀ ਮੂਵਿੰਗ ਅਪ ਦ ਜਿੱਦਾਂ ਕਹਿੰਦੇ ਦ ਲੈਡਰ ਲੈਡਰ ਯੈਸ ਹਾਂ ਤਾਂ ਉਹਦੇ ਬਾਰੇ ਦੱਸੋ ਕਿੱਦਾਂ ਲੱਗ ਰਿਹਾ ਹੈਗਾ ਬਹੁਤ ਅੱਛਾ ਹਾਂਜੀ ਅਸੀਂ ਵੰਸ ਅ ਵੀਕ ਮਿਲਦੇ ਹਾਂ ਅਤੇ ਉੱਥੇ ਸਾਨੂੰ ਬਾਈਬਲ ਦੇ ਸਕ੍ਰਿਪਚਰ ਬਾਰੇ ਦੱਸਦੇ ਹੈ ਬਿਗਿਨਿੰਗ ਟੂ ਐਂਡ ਹੈ ਨਾ ਬਹੁਤ ਅੱਛਾ ਕੋਰਸ ਹੈ ਅਤੇ ਆਪਣੇ ਜਿਹੜਾ ਗਰੁੱਪ ਹੈ ਬਹੁਤ ਨਾਈਸ ਹੈ ਵੀ ਸ਼ੇਅਰ ਦ ਵਰਡ ਹੈ ਨਾ ਸਾਰੇ ਆਪਣਾ ਆਪਣਾ ਜਦੋਂ ਤੁਸੀਂ ਆਪ ਇਕੱਲੇ ਪੜ੍ਹਦੇ ਹਾਂ ਉਹ ਅੰਡਰਸਟੈਂਡਿੰਗ ਨਹੀਂ ਹੁੰਦੀ ਜਦੋਂ ਆਪਾਂ ਗਰੁੱਪ 'ਚ ਪੜ੍ਹਦੇ ਹਾਂ ਨਾਲੇ ਬਾਈਬਲ 'ਚ ਲਿਖਿਆ ਵੀ ਹੈ ਜਿੱਥੇ 2 ਤੋਂ ਜ਼ਿਆਦਾ ਜਾਣੇ ਇਕੱਠੇ ਹੋਣਗੇ ਉੱਥੇ ਮੈਂ ਪ੍ਰੈਜੈਂਟ ਹਾਂ ਅਤੇ ਬਸ ਇੱਦਾਂ ਹੀ ਫੀਲ ਹੁੰਦਾ ਪ੍ਰੇਅਰ ਦੇ ਨਾਲ ਸਟਾਰਟ ਕਰੀਦਾ ਪ੍ਰੇਅਰ ਦੇ ਨਾਲ ਫਿਨਿਸ਼ ਕਰੀਦਾ ਇਟਸ ਅ ਬਿਊਟੀਫੁਲ ਕੋਰਸ ਮੈਂ ਜੀ ਇਹ ਵੀ ਦੱਸੋ ਮੈਨੂੰ ਕਿ ਇਫ ਯੂ ਹੈਡ ਟੂ ਐਕਸਪਲੇਨ ਟੂ ਸਮਬਡੀ
from ਜਿੱਦਾਂ ਕਹਿੰਦੇ ਫਰੋਮ ਅਦਰ ਫੇਸ ਕਿ ਕੈਰੈਕਟਰਿਸਟਿਕਸ ਜਾਂ ਲਾ ਦਿਓ ਜਾਂ ਨੇਚਰ ਲਾ ਦਿਓ ਇੱਕ ਪ੍ਰੋਪਰ ਜਿੱਦਾਂ ਕਹਿੰਦੇ ਹੁੰਦੇ ਬੋਰਨ ਅਗੇਨ ਮਸੀਹੀ ਬੰਦੇ ਦਾ ਉਹ ਕਿੱਦਾਂ ਦਾ ਹੋਣਾ ਚਾਹੀਦਾ ਲਾਈਕ ਜੀਸਸ ਜੀਸਸ ਤਰ੍ਹਾਂ ਜੀਣਾ ਚਾਹੀਦਾ ਜੀ ਨਹੀਂ ਸਕਦੇ ਆਪਾਂ ਵਿਦਆਊਟ ਸਿਨ ਪਰ ਜੇ ਆਪਾਂ ਇੱਕ ਚੀਜ਼ ਸਿੱਖਣੀ ਹੈ ਬਾਈਬਲ ਤੋਂ ਲਵ ਈਚ ਅਦਰ ਬਹੁਤ ਸਾਰਿਆਂ ਨੂੰ ਪਿਆਰ ਕਰੋ ਬਹੁਤ ਮੁਸ਼ਕਿਲ ਕੋਈ ਤੁਹਾਡੇ ਨਾਲ ਬੁਰਾ ਕਰਦਾ ਉਹਦੇ ਨਾਲ ਵੀ ਚੰਗਾ ਕਰਨਾ ਇਟ ਟੇਕਸ ਲੋਟਸ ਆਫ ਕਰੇਜ ਬਹੁਤ ਹਿੰਮਤ ਚਾਹੀਦੀ ਹੈ ਸਭ ਨੂੰ ਪਿਆਰ ਕਰਨ ਲਈ ਪਰ ਇਹੀ ਖੁਦਾ ਦਾ ਕਲਾਮ ਕਹਿੰਦਾ ਕਿ ਲਵ ਦਾ ਨੇਬਰ ਆਪਣੇ ਬ੍ਰਦਰ ਨੂੰ ਜੈਲਸੀ ਤੋਂ ਦੂਰ ਰਹੋ ਅਤੇ ਇਹਦੇ 'ਚ ਹੀ ਖੁਸ਼ੀ ਹੈ ਜਦੋਂ ਆਪਾਂ ਪਿਆਰ ਕਰਦੇ ਸਾਰਿਆਂ ਨੂੰ ਫਿਰ ਤੁਹਾਡਾ ਆਪਣਾ ਮਨ ਵੀ ਖੁਸ਼ ਰਹਿੰਦਾ ਅਤੇ ਯੂ ਸੀ ਦਾ ਬਲੈਸਿੰਗਸ ਆਫ ਗੋਡ ਬਿਕੋਜ਼ ਇੱਕੋ ਮੇਰਾ ਖਿਆਲ ਤਾਂ ਵੀ ਇਟਸ ਅ ਵੈਰੀ ਹਾਰਡ ਥਿੰਗ ਜਿੱਦਾਂ ਤੁਸੀਂ ਕਹਿੰਦੇ ਹੈਗੇ ਕਿ ਖੁਦਾ ਦੇ ਕਲਾਮ ਦੇ ਵਿੱਚ ਵੀ ਲਿਖਿਆ ਹੋਇਆ ਹੈਗਾ ਕਿ ਪ੍ਰੇ ਫੋਰ ਯੋਰ ਐਨੀਮੀਜ਼ ਯੈਸ ਆਪਣੇ ਦੁਸ਼ਮਣਾਂ ਨਾਲ ਪ੍ਰੇ ਉਹਨਾਂ ਨਾਲ ਵੀ ਦੁਆ ਮੰਗੋ ਉਹਨਾਂ ਦੀ ਵੀ ਤੁਸੀਂ ਦੁਆ ਕਰੋ ਵੀ ਇਹਨਾਂ ਨੂੰ ਵੀ ਖੁਦਾਵੰਦ ਤੋਂ ਬਰਕਤ ਹਾਂਜੀ ਤਾਂ ਵੈਰੀ ਹਾਰਡ ਟੂ ਡੂ ਬਟ ਜਿੱਦਾਂ ਕਹਿੰਦੇ ਹੁੰਦੇ ਵੀ ਜਦੋਂ ਕਰਦੇ ਹੈਗੇ ਤਾਂ ਤੁਹਾਨੂੰ ਬਰਕਤ ਵੀ ਮਿਲਦੀ ਹੈਗੀ ਆ ਜੀ ਤਾਂ ਮੈਂ ਚਾਹੁੰਦਾ ਹੈਗਾ ਕਿ ਇਸ ਵੇਲੇ ਮੈਨੂੰ ਪਤਾ ਕਿ ਮੈਂ ਤੁਸੀਂ ਨਵੇਂ ਨਵੇਂ ਆਏ ਹੈਗੇ ਆ ਜੀ ਐਂਡ ਦਿਸ ਇਜ਼ ਅ ਬਿਊਟੀਫੁਲ ਵਰਡ ਆਫ ਗੋਡ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਜਿੰਨੇ ਵੀ ਆਪਣੇ ਭੈਣ ਭਰਾ ਹੋ ਸਕਦਾ ਵੀ ਕਈ ਸੁਣਦੇ ਹੋਣ ਪ੍ਰੋਗਰਾਮ ਜਿਹੜੇ ਨਹੀਂ ਫੇਥ ਦੇ ਵਿੱਚ ਜੀ ਔਰ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਕੁਛ ਨਾ ਕੁਛ ਖੁਦਾ ਦੇ ਵਚਨ ਵਿੱਚੋਂ ਦੱਸੋ ਜ਼ਰੂਰ ਮੈਂ ਪਹਿਲੇ ਤਾਂ ਸਭ ਤੋਂ ਜੈਮਸੀ ਕਹਾਂਗਾ ਸਾਰਿਆਂ ਨੂੰ ਜਿਹੜੇ ਮੇਰੇ ਕ੍ਰਿਸਚੀਅਨ ਭੈਣ ਭਰਾ ਹੈਗੇ ਅਤੇ ਜਿਹੜੇ ਹਜੇ ਫੇਥ ਵਿੱਚ ਨਹੀਂ ਵੀ ਆਏ ਉਹਨਾਂ ਸਾਰਿਆਂ ਨੂੰ ਮੈਂ ਕਿਸੇ ਨੂੰ ਓਫੈਂਡ ਨਹੀਂ ਕਰਨਾ ਚਾਹੁੰਦਾ ਪਰ ਮੈਂ ਆਪਣਾ ਐਕਸਪੀਰੀਅੰਸ ਦੱਸ ਸਕਦਾ ਤੁਹਾਨੂੰ ਕਿ ਜ਼ਿੰਦਾ ਖੁਦਾ ਜੀਸਸ ਹੈ ਜੀਸਸ ਨੇ ਇੰਨੀਆਂ ਬਲੈਸਿੰਗਸ ਦਿੱਤੀਆਂ ਸਾਰੀ ਲਾਈਫ ਚੇਂਜ ਕਰ ਦਿੱਤੀ ਅਸੀਂ ਹੁਣ ਆਪਣੀ ਫੈਮਿਲੀ 'ਚ ਸਾਰੇ ਬਹੁਤ ਖੁਸ਼ ਹੈ ਬਹੁਤ ਬਲੈਸਿੰਗਸ ਹੈ ਅਤੇ ਜੇ ਤੁਹਾਡੀ ਲਾਈਫ 'ਚ ਕੋਈ ਵੀ ਪ੍ਰੋਬਲਮ ਹੈ ਤਾਂ ਤੁਹਾਨੂੰ ਕਿਤੋਂ ਫਰਕ ਨਹੀਂ ਪੈ ਰਿਹਾ ਤੁਸੀਂ ਹੋਲੀ ਮੈਨ ਕੋ ਜਾਂਦੇ ਹੋ ਆਪਣੇ ਉਪਾਅ ਕਰਾਉਂਦੇ ਹੋ ਤੁਹਾਨੂੰ ਪਰ ਕੋਈ ਚੇਂਜਿਸ ਨਹੀਂ ਨਜ਼ਰ ਆ ਰਹੇ ਪਲੀਜ਼ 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 ਮੇਰੀ ਸਿੰਸੀਅਰ ਰਿਕੁਐਸਟ ਹੈ ਤੁਸੀਂ ਜੇ ਨਹੀਂ ਬਿਲੀਵ ਕਰਦੇ ਇੱਕ ਵਾਰੀ ਟਰਾਈ ਕਰਕੇ ਦੇਖੋ ਬਾਈਬਲ ਲਓ ਇਕੱਲੇ ਬੈਠ ਕੇ ਥੋੜ੍ਹੀ ਦੇਰ ਪੜ੍ਹ ਕੇ ਦੇਖੋ ਜੇ ਤੁਹਾਨੂੰ ਉਹਦਾ ਤੁਹਾਡੇ ਕੁਐਸਚਨ ਦਾ ਆਨਸਰ ਉਸੇ ਟਾਈਮ 'ਤੇ ਨਹੀਂ ਮਿਲੇਗਾ ਤੁਸੀਂ ਮੈਨੂੰ ਕਹਿਣਾ ਹਰ ਜਵਾਬ ਇਸ ਬੁੱਕ ਦੇ ਵਿੱਚ ਹੈਗਾ ਅਤੇ ਤੁਹਾਨੂੰ ਬਰਕਤ ਮਿਲੇਗੀ ਸ਼ਿਫਾ ਮਿਲੇਗੀ ਤੁਹਾਨੂੰ ਕੋਈ ਬਿਜ਼ਨਸ ਦੀ ਪ੍ਰੋਬਲਮ ਹੈ ਹੈਲਥ ਦੀ ਪ੍ਰੋਬਲਮ ਹੈ ਜਾਂ ਫੈਮਿਲੀ 'ਚ ਕੋਈ ਵੀ ਟਰਬਲ ਹੈ ਤੁਸੀਂ ਬਾਈਬਲ ਪੜ੍ਹ ਕੇ ਦੇਖੋ ਜ਼ਿੰਦਾ ਖੁਦਾ ਤੁਹਾਡੇ ਨਾਲ ਆਪ ਗੱਲਾਂ ਕਰੇਗਾ ਅਤੇ ਤੁਹਾਨੂੰ ਸਹੀ ਰਸਤਾ ਦਿਖਾਏਗਾ ਮੇਰੀਆਂ ਬਹੁਤ ਸਾਰੀਆਂ ਬਲੈਸਿੰਗਸ ਤੁਹਾਡੇ ਸਾਰਿਆਂ ਲਈ ਥੈਂਕ ਯੂ ਬਲੈਸ ਯੂ ਦੈਟਸ ਵੰਡਰਫੁਲ ਐਂਡ ਦੇ ਵਿੱਚ ਆਪਾਂ ਜ਼ਰੂਰ ਦੁਆ ਵੀ ਕਰਨੀ ਹੈਗੀ ਪਰ ਮੈਂ ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹੈਗਾ ਕਿ ਵਨ ਥਿੰਗ ਇਜ਼ ਫੋਰ ਸ਼ੋਰ ਇੱਕ ਚੀਜ਼ ਪੱਕੀ 100% ਹੈਗਾ ਕਿ ਸਾਰਿਆਂ ਨੇ ਮਰਨਾ ਜੀ 100% ਐਗਜੈਕਟਲੀ ਐਵਰੀਬਡੀ ਇਜ਼ ਗੋਇੰਗ ਟੂ ਡਾਈ ਡਾਈ ਯੈਸ ਠੀਕ ਹੈ ਜੀ ਤਾਂ ਜਿਹੜੀ ਮੌਤ ਤੋਂ ਬਾਅਦ ਹੈ ਜੀ ਜ਼ਿੰਦਗੀ ਮੌਤ ਤੋਂ ਬਾਅਦ ਜ਼ਿੰਦਗੀ ਹੈ ਕਿਉਂਕਿ ਤੁਹਾਡਾ ਫੇਥ ਦੱਸ ਰਿਹਾ ਹੈ ਯੈਸ ਆਮ ਆਈ ਰਾਈਟ ਐਗਜੈਕਟਲੀ ਤੁਹਾਡਾ ਫੇਥ ਦੱਸ ਰਿਹਾ ਹੈਗਾ ਕਿ ਜਿਹੜੀ ਤੁਹਾਡੀ ਇਹ ਮੌਤ ਹੈਗੀ ਇਹਦੇ ਵਿੱਚ ਆਪਾਂ ਸੋ ਜਾਣਾ ਹੈ ਜੀ ਜੀ ਕਰੈਕਟ ਯੈਸ ਕਿ ਵੀ ਆਰ ਗੋਇੰਗ ਟੂ ਗੋ ਟੂ ਸਲੀਪ ਬਿਕੋਜ਼ ਜੀਸਸ ਇਜ਼ ਦ ਰੈਜ਼ਰੈਕਸ਼ਨ ਐਂਡ ਦ ਲਾਈਫ ਯੈਸ ਐਂਡ ਜਦੋਂ ਉਹ ਮੌਤ ਦੇ ਵਿੱਚੋਂ ਉਹਨਾਂ ਨੇ ਜਿੱਤ ਪਾਈ ਹੈਗੀ ਸੋ ਤੁਸੀਂ ਮੈਨੂੰ ਦੱਸੋ ਕਿ ਜਦੋਂ ਤੁਸੀਂ ਇਹ ਮੌਤ ਦੇ ਵਿੱਚੋਂ ਲੰਘਣਾ ਹੈਗਾ ਤਾਂ ਸਾਡੇ ਵਿਊਅਰਸ ਨੂੰ ਵੀ ਦੱਸੋ ਕਿ ਜਿਹੜੀ ਸੈਕਿੰਡ ਆਪਣੀ ਜਿਹੜੀ ਲਾਈਫ ਹੈਗੀ ਆ ਉਹ ਕਿੱਥੇ ਕਿੱਦਾਂ ਦੀ ਹੋਏਗੀ ਜੀ ਆਪਣੀ ਲਾਈਫ ਨੂੰ ਆਪਾਂ ਇਸੇ ਤਰ੍ਹਾਂ ਚਲਾਉਣਾ ਹੈਗਾ ਕਿ ਆਪਾਂ ਚੰਗੇ ਕੰਮ ਕਰੀਏ ਤਾਂ ਕਿ ਆਪਾਂ ਨੂੰ ਗੋਡ ਮਾਫ਼ ਕਰੇ ਪਿਆਰ ਤਾਂ ਆਪਾਂ ਨੂੰ ਬਹੁਤ ਕਰਦਾ ਪਰ ਆਪਾਂ ਆਪਣੇ ਸਿੰਸ ਤੋਂ ਦੂਰ ਰਹੀਏ ਤਾਂ ਕਿ ਆਪਾਂ ਸਾਰੇ ਆਪਾਂ ਹੈਵਨ 'ਚ ਇਕੱਠੇ ਹੋਈਏ ਗੋਡ ਨੇ ਸਾਡੇ ਲਈ ਉੱਥੇ ਬਹੁਤ ਬਹੁਤ ਕੁਝ ਪ੍ਰੋਵਾਈਡ ਕਰਨਾ ਸਾਡੇ ਲਈ ਜਗ੍ਹਾ ਰੱਖੀ ਹੋਈ ਹੈ ਅਤੇ ਆਪਣੇ ਸਾਰੇ ਫਰੈਂਡਸ ਫੈਮਿਲੀ ਰਿਲੇਟਿਵ ਸਾਰੇ ਆਪਾਂ ਨੂੰ ਉੱਥੇ ਜਾ ਕੇ ਮਿਲਣੇ ਹੈ ਅਤੇ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ 'ਤੇ ਯਕੀਨ ਹੈ ਕਿ ਆਪਾਂ ਉੱਪਰ ਹੈਵਨਸ ਦੇ ਵਿੱਚ ਇੱਕ ਵਾਰ ਫਿਰ ਇਕੱਠੇ ਹੋਵਾਂਗੇ ਆਫਟਰ ਲਾਈਫ ਉੱਥੇ ਚੋਰੀ ਨਹੀਂ ਹੋਣੀ ਉੱਥੇ ਕੋਈ ਜਿੱਦਾਂ ਕਹਿੰਦੇ 420 ਨਹੀਂ ਹੋਈ ਯੈਸ ਹਾਂਜੀ ਉੱਥੇ ਹਮੇਸ਼ਾ ਦੀ ਜ਼ਿੰਦਗੀ ਹੋਏਗੀ ਜੀ ਠੀਕ ਹੈ ਨਾ ਜੀ ਅਤੇ ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਕਿ ਆਪਾਂ ਇੱਥੇ ਵੀ ਇੱਦਾਂ ਹੀ ਜੀ ਇਸ ਤਰ੍ਹਾਂ ਹੀ ਰਹੀਏ ਜੀ ਬਿਲਕੁਲ ਐਂਡ ਦੀ ਅਦਰ ਥਿੰਗ ਇਜ਼ ਦੈਟ ਇੱਕ ਹੋਰ ਚੀਜ਼ ਤੋਂ ਆਪਾਂ ਐਗਜ਼ੈਂਪਟ ਨਹੀਂ ਹੁੰਦੇ ਤਾਂ ਉਹ ਹੈ ਕਿ ਪ੍ਰੋਬਲਮਸ ਇਹਦਾ ਮਤਲਬ ਨਹੀਂ ਜਸਟ ਬਿਕੋਜ਼ ਯੂ ਹੈਵ ਬਿਕਮ
a Christian ki tusi problems to bach gaye exactly tusi dukh bimari takleef gham bojh to bach gaye ji ji those things will come par khudaavan ki kehnda hega main tade saath hunga ji so you've had your fair share of problems in yes life. exactly aur main eh vi kahunga ki ida matlab nahi ki khatam ho gayi hain bilkul oh aun gayan vi but one thing is for sure ਅਤੇ ਖੁਦਾਵੰਦ ਦਾ ਕਲਾਮ ਕਹਿੰਦਾ ਹੈਗਾ ਕਿ ਮੈਂ ਤੁਹਾਡੇ ਨਾਲ ਹਮੇਸ਼ਾ ਤੁਹਾਡੇ ਨਾਲ ਹੋਊਂਗਾ ਮੈਂ ਜੀਸਸ ਦਾ ਥੈਂਕ ਯੂ ਕਰਨਾ ਚਾਹੁੰਦਾ ਉਸ ਪ੍ਰੋਬਲਮਸ ਵਾਸਤੇ ਜੋ ਪ੍ਰੋਬਲਮਸ ਨਹੀਂ ਆਉਂਦੀਆਂ ਤਾਂ ਮੈਂ ਗੋਡ ਵੱਲ ਨਹੀਂ ਆਉਣਾ ਸੀ ਜੇ ਆਪਾਂ ਸਹੀ ਲਾਈਫ ਜੀ ਰਹੇ ਹਾਂ ਸਭ ਕੁਝ ਠੀਕ ਹੈ ਫਿਰ ਆਪਾਂ ਖੁਦਾ ਨੂੰ ਯਾਦ ਨਹੀਂ ਕਰਦੇ ਹਾਂਜੀ ਉਦੋਂ ਹੀ ਜਦੋਂ ਆਪਣੇ 'ਤੇ ਪ੍ਰੋਬਲਮਸ ਆਉਂਦੀਆਂ ਐਗਜੈਕਟਲੀ ਤਾਂ ਫਿਰ ਹੀ ਆਪਾਂ ਖੁਦਾ ਦੇ ਮੂਹਰੇ ਜਾਂਦੇ ਹਾਂ ਜੀ ਜੀ ਕਈ ਇਸ ਵੇਲੇ ਜਿਹੜੇ ਪ੍ਰੋਗਰਾਮ ਨੂੰ ਦੇਖ ਰਹੇ ਹੈਗੇ ਆ ਸ਼ਾਇਦ ਵੀ ਉਹ ਬਿਮਾਰ ਹੋਣ ਜੀ ਸ਼ਾਇਦ ਅੱਜ ਕੱਲ੍ਹ ਤੁਸੀਂ ਵੀ ਦੇਖਦੇ ਹੈਗੇ ਕਿ ਬਹੁਤ ਸਾਰੇ ਯੰਗਸਟਰਸ ਡਰੱਗਸ ਦੇ ਵਿੱਚ ਫਸੇ ਹੋਏ ਆ ਭੈਣਾਂ ਵੀ ਜੀ ਔਰ ਇਹ ਨਹੀਂ ਹੈਗਾ ਹੁਣ ਆਪਣੇ ਪੰਜਾਬ ਦੇ ਵਿੱਚ ਦੇਖੋ ਕਿੱਦਾਂ ਬਹੁਤ ਇਹ ਕੰਮ ਖਿਲ ਰਿਹਾ ਹੋਇਆ ਖਰਾਬ ਹੋਇਆ ਹੈ ਜੀ ਇੱਥੋਂ ਤਾਈਂ ਕਿ ਈਵਨ ਦਾ ਫਾਰਮਰਸ ਉਹਨਾਂ ਦੇ ਵਿਚਾਰੇ ਕ੍ਰੋਪਸ ਨੂੰ ਵੀ ਅੱਗ ਉੱਗ ਲੱਗ ਜਾਂਦੀ ਹੈਗੀ ਆ ਪਤਾ ਨਹੀਂ ਕਿਸ ਤਰ੍ਹਾਂ ਕੀ ਹੋ ਰਿਹਾ ਹੈਗਾ ਤਾਂ ਵੀ ਉਹਨਾਂ ਨੂੰ ਹੋਪ ਦਾ ਜਿਹੜਾ ਮੈਸੇਜ ਹੈਗਾ ਜੀ ਮੈਂ ਚਾਹੁੰਦਾ ਹੈਗਾ ਮੈਕ ਜੀ ਕਿ ਤੁਸੀਂ ਪ੍ਰਾਰਥਨਾ ਕਰੋ ਕਿ ਜਿੰਨੇ ਵੀ ਵਿਊਅਰਸ ਇਸ ਵੇਲੇ ਆਪਣੇ ਨਾਲ ਜੁੜੇ ਹੋਏ ਹੈਗੇ ਆ ਕਿ ਤੁਸੀਂ ਉਹਨਾਂ ਵਾਸਤੇ ਦੁਆ ਕਰੋ ਕਿ ਖੁਦਾਵੰਦ ਉਹਨਾਂ ਨੂੰ ਉਸ ਜਿੱਦਾਂ ਕਹਿੰਦੇ ਹੁੰਦੇ ਵੀ ਚੀਜ਼ ਦੇ ਵਿੱਚੋਂ ਬਚਾ ਲੈ ਜੀ ਵੀ ਪਲੀਜ਼ ਵਿਲ ਯੂ ਪ੍ਰੇ ਫਰ ਦਮ ਜੀ ਸਾਰੇ ਵਿਊਅਰਸ ਨੂੰ ਜੈ ਮਸੀਹ ਦੀ ਆਪਾਂ ਅੱਖਾਂ ਬੰਦ ਕਰਦੇ ਹਾਂ ਸਿਰ ਝੁਕਾ ਕੇ ਪ੍ਰਾਰਥਨਾ ਕਰਦੇ ਪਿਤਾ ਪਰਮੇਸ਼ਵਰ ਦੇ ਅੱਗੇ ਹੈਵਨਲੀ ਫਾਦਰ ਜ਼ਿੰਦਾ ਖੁਦਾ ਪਿਤਾ ਪਰਮੇਸ਼ਵਰ ਤੁਸੀਂ ਮਹਾਨ ਪਿਤਾ ਪਰਮੇਸ਼ਵਰ ਹੋ ਤੁਹਾਡੀ ਮਹਿਮਾ ਹੋਵੇ ਪਿਤਾ ਪਰਮੇਸ਼ਵਰ ਤੁਹਾਡੇ ਨਾਮ ਨੂੰ ਜਲਾਲ ਮਿਲੇ ਮਹਾਨ ਪਿਤਾ ਪਰਮੇਸ਼ਵਰ ਜ਼ਿੰਦਾ ਖੁਦਾ ਅਬਲਬਾ ਸ਼ਬਲਬਾ ਧੰਨਵਾਦ ਪਿਤਾ ਪਰਮੇਸ਼ਵਰ ਤੁਹਾਡੀ ਮਰਜ਼ੀ ਪੂਰੀ ਹੋਵੇ ਪਿਤਾ ਪਰਮੇਸ਼ਵਰ ਅੱਜ ਦੇ ਦਿਨ ਲਈ ਅੱਜ ਦੇ ਖਾਸ ਮੌਕੇ ਲਈ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਵਰ ਤਾਰੀਫ ਪਿਤਾ ਪਰਮੇਸ਼ਵਰ ਤੁਹਾਡੀ ਮਹਿਮਾ ਹੋਵੇ ਪਿਤਾ ਪਰਮੇਸ਼ਵਰ ਸਾਨੂੰ ਆਪਣੇ ਜਲਾਲ ਲਈ ਇਸਤੇਮਾਲ ਕਰੋ ਅੱਜ ਦਾ ਖਾਸ ਦਿਨ ਪਿਤਾ ਪਰਮੇਸ਼ਵਰ ਅਸੀਂ ਦੁਆ ਕਰਦੇ ਪਿਤਾ ਪਰਮੇਸ਼ਵਰ ਕਿ ਤੁਸੀਂ ਜਿੰਨੀਆਂ ਜ਼ਿੰਦਗੀ 'ਚ ਜਿੰਨੀਆਂ ਮੁਸ਼ਕਿਲਾਂ ਆਉਂਦੀਆਂ ਲੋਕਾਂ ਨੂੰ ਪਿਤਾ ਪਰਮੇਸ਼ਵਰ ਮੇਰੇ ਮਸੀਹੀ ਭੈਣ ਭਰਾ ਜਾਂ ਜਿਹੜੇ ਨਹੀਂ ਵੀ ਇਸ ਫੇਥ ਵਿੱਚ ਆਏ ਪਿਤਾ ਪਰਮੇਸ਼ਵਰ ਸਾਰੀ ਦੁਨੀਆ ਨੂੰ ਬਲੈਸ ਕਰੋ ਪਿਤਾ ਪਰਮੇਸ਼ਵਰ ਸਵਰਗ ਤੁਹਾਡਾ ਸਿੰਘਾਸਨ ਪਿਤਾ ਪਰਮੇਸ਼ਵਰ ਪ੍ਰਿਥਵੀ ਤੁਹਾਡੇ ਚਰਨਾਂ ਦੀ ਚੌਂਕੀ ਪਿਤਾ ਪਰਮੇਸ਼ਵਰ ਬਲੈਸ ਕਰ ਦਿਓ ਸਾਨੂੰ ਸਾਰਿਆਂ ਨੂੰ ਤੁਸੀਂ ਕਿਹਾ ਜਿੱਥੇ ਦੋ ਤੋਂ ਜ਼ਿਆਦਾ ਜਾਣੇ ਇਕੱਠੇ ਹੋਣਗੇ ਦੋ ਜਾਂ ਦੋ ਤੋਂ ਜ਼ਿਆਦਾ ਮੈਂ ਉਹਨਾਂ ਦੇ ਨਾਲ ਹਾਂ ਤੁਸੀਂ ਕਿਹਾ ਮੰਗੋ ਅਤੇ ਪਾਓਗੇ ਖਟਖਟਾਓ ਅਤੇ ਖੋਲਿਆ ਜਾਏਗਾ ਪਿਤਾ ਪਰਮੇਸ਼ਵਰ ਅਸੀਂ ਮੰਗਦੇ ਹਾਂ ਪਿਤਾ ਪਰਮੇਸ਼ਵਰ ਜਿੰਨੇ ਸਾਡੇ ਗਰੀਬ ਭੈਣ ਭਰਾ ਇੰਡੀਆ ਦੇ ਵਿੱਚ ਜਾਂ ਇੱਥੇ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਪਿਤਾ ਪਰਮੇਸ਼ਵਰ ਜਿਹੜੇ ਔਫਨਸ ਹੈ ਜਿਹੜੇ ਪਿਤਾ ਪਰਮੇਸ਼ਵਰ ਜਿਨ੍ਹਾਂ ਕੋਲ ਘਰ ਨਹੀਂ ਆ ਹੋਮਲੈਸ ਜਿਹੜੇ ਪੂਅਰ ਲੋਕ ਆ ਪਿਤਾ ਪਰਮੇਸ਼ਵਰ ਸਾਰਿਆਂ ਨੂੰ ਬਲੈਸ ਕਰੋ ਹੈਵਨਲੀ ਫਾਦਰ ਸਾਨੂੰ ਹੰਬਲ ਬਣਾਓ ਪਿਤਾ ਪਰਮੇਸ਼ਵਰ ਅਸੀਂ ਤੁਹਾਡੇ ਵਚਨਾਂ ਦੇ ਵਿੱਚ ਹੋਰ ਅੱਗੇ ਵੱਧ ਸਕੀਏ ਤੁਹਾਡੀ ਮਿਸਟਰੀ ਨੂੰ ਸਮਝ ਸਕੀਏ ਪਿਤਾ ਪਰਮੇਸ਼ਵਰ ਸਾਨੂੰ ਆਪਣੇ ਵਚਨਾਂ ਦੇ ਨਾਲ ਭਰੋ ਹੈਵਨਲੀ ਫਾਦਰ ਹੋਲੀ ਸਪਿਰਿਟ ਦੇ ਨਾਲ ਟੱਚ ਕਰੋ ਜਿੰਨੇ ਲੋਕ ਦੁਖੀ ਹੈ ਪਿਤਾ ਪਰਮੇਸ਼ਵਰ ਜਿੰਨੇ ਲੋਕ ਗਰੀਬ ਹੈ ਜਿੰਨੇ ਲੋਕ ਬਿਮਾਰ ਹੈ ਪਿਤਾ ਪਰਮੇਸ਼ਵਰ ਉਹਨਾਂ ਨੂੰ ਸ਼ਿਫਾ ਦਿਓ ਪਿਤਾ ਪਰਮੇਸ਼ਵਰ ਅਸੀਂ ਤੁਹਾਡੇ ਕੋਲੋਂ ਹੋਪ ਦਾ ਗਿਫਟ ਮੰਗਦੇ ਪਿਤਾ ਪਰਮੇਸ਼ਵਰ ਤੁਹਾਡੇ ਨਾਮ 'ਚ ਫਤਿਹ ਪਿਤਾ ਪਰਮੇਸ਼ਵਰ ਤੁਹਾਡੇ ਲਹੂ 'ਚ ਫਤਿਹ ਹੈ ਪਿਤਾ ਪਰਮੇਸ਼ਵਰ ਆਪਣੇ ਖੂਨ ਦੇ ਛਿੱਟੇ ਛਿੜਕ ਕੇ ਪਿਤਾ ਪਰਮੇਸ਼ਵਰ ਸਾਨੂੰ ਸਾਰਿਆਂ ਨੂੰ ਹੀਲ ਕਰ ਦਿਓ ਪਿਤਾ ਪਰਮੇਸ਼ਵਰ ਸਾਨੂੰ ਬਲੈਸ ਕਰੋ ਪਿਤਾ ਪਰਮੇਸ਼ਵਰ ਤੁਹਾਡੀ ਮਰਜ਼ੀ ਪੂਰੀ ਹੋਵੇ ਹੈਵਨਲੀ ਫਾਦਰ ਯਸੂ ਨਾਸਰੀ ਦੇ ਮਿੱਠੇ ਪਿਆਰੇ ਸੱਚੇ ਨਾਮ 'ਚ ਮੰਗਿਆ ਅਤੇ ਪਾ ਲਿਆ ਯੂ ਰੀਲੀ ਇੰਸਪਾਇਰਡ ਮੀ ਬਹੁਤ ਇੰਸਪਾਇਰ ਕੀਤਾ ਬਈ ਔਰ ਕਿੱਦਾਂ ਜ਼ਿੰਦਗੀ ਤੁਹਾਡੀ ਚੇਂਜ ਹੋਈ ਔਰ ਤੁਸੀਂ ਕਿੱਦਾਂ ਤਬਦੀਲ ਹੋਏ ਹੈਗੇ ਜੀ ਆਈ ਪ੍ਰੇ ਦੈਟ ਦ ਲਾਰਡ ਵਿਲ ਬਲੈਸ ਯੂਰ ਹੋਲ ਫੈਮਿਲੀ ਥੈਂਕ ਯੂ ਫੋਰ ਟੇਕਿੰਗ ਯੂਰ ਟਾਈਮ ਆਊਟ ਐਂਡ ਥੈਂਕ ਯੂ ਫੋਰ ਜੋਇਨਿੰਗ ਮੀ ਥੈਂਕ ਯੂ ਮੈਕ ਜੀ ਇੱਕ ਫੁੱਲੀ ਫਲੈਜਡ ਸੇਵਾਦਾਰ ਆ ਖੁਦਾਵੰਦ ਯਸੂ ਮਸੀਹ ਦਾ ਇੱਕ ਚੇਲਾ ਆ ਔਰ ਅ ਫੋਲੋਅਰ ਆਫ ਜੀਸਸ ਕ੍ਰਾਈਸਟ ਬਹੁਤ ਹੀ ਅੱਛੇ ਕੰਮ ਕਰਦੇ ਆ ਔਰ ਖੁਦਾ ਦੀ ਸੇਵਾ ਕਰਦੇ ਆ That's all I have time for. Shukriya, mehrbani. Thank you for joining me. Until next time, Jai Masih ki. Yaad rakhna, notification button nu on kar lena aur channel nu zarur subscribe karna hai ga. Agla program miss nahi karna, dekhte rehna aur barkat paona.